हर राय हर कृष्ण गुर तेग बहादुर चंद, दसवें गोबिंद सिंह गुरु नमो चरण अरबिंद। जिस मह अमृत ज्ञान है माणिक भगत वैराग, श्री गुरु ग्रंथ साहिब उदद बंदों कारे अनुराग, एकंकारा सतगुरु एह प्रसाद सच होए। वाहिगुरु जी की फतेह, बिघन विनाशन सोए। वाहिगुरु जी की फतेह, बिघन विनाशन सोए। सतनाम श्री वाहिगुरु साहिब जी। सतगुर बाक जाहे बल भारी, को टेक सक है ताहे अगारी। धन धन कह सुतुत सुनावै, तुम समता को अपर ना पावै। सतगुर बाहक जाहे बल भारी, वाहिगुरु जी का खालसा वाहिगुरु जी की फतेह। जुगो जुग अटल दसां पातशाहियां दे आत्म स्वरूप ज्ञान दे मुजस्मे, धन धन श्री गुरु ग्रंथ साहिब महाराज सच्चे पातशाह जी दे पवित्र चरणा कमलां विखे सोभनीक परम सन्मान योग गुरु सवारे खालसा सात संगत जीओ, सतगुरां दी महान कृपा दया दृष्टि होई है साडे गरीब कलजुगी जीवां दे वड्डे भाग जागे हन, जो महान पवित्र शहीदां महापुरखां दी धरती गुरद्वारा शहीद गंज साहिब जी विखे अपार अपार प्रेमा भावनी श्रद्धा दे नाल जुड़ बैठ के सतगुरु महाराज जी दे अमृत बचना नूं गुरु की बाणी दे कीर्तन गुरु के इतिहास की कथा दे रूप विच श्रवण करदे पए हाँ। महाराज जी मेहर करन सरबत संगतां दी हाजरी तन करके भी मन करके भी अपने चरणा कमलां दे विच लवा लैन। सात संगत जी लड़ीवार रूप दे विच आपां कथा श्रवण कीती कि बाबा राम राय औरंगजेब दे दरबार विच जा के करामातां विखाउण लगा। जो जो औरंगजेब करामात कहिंदा गया बाबा राम राय करके विखाई गया। हुण औरंगजेब दे मन दे विच इह ख्याल है कि राम राय मेरे लिए बड़ा कम दा बंदा, जो मैं कहिंदा है वह करके विखा दिंदा है, तो भविख दे विच भी जदों किते मैनू बहुत लोड़ पवे तां मेरी लोड़ दे मुताबक ही राम राय करामात करके मेरे कम आवेगा, मेरे कार्ज सवारिया करेगा। हुण औरंगजेब मन दे विच इह गल्लां सोचदा है, उधर राम राय नूं इह है भी मेरा प्रभाव बड़ा पै गया है, लोग मैनू मन्नण लग पए ने, दिल्ली सारी मैनू मत्था टेकदी है, सारे लोग मैनू वड्डा बाबा वड्डा गुरु मन्नण लग पए ने, मैं तो गुरु हुणे ही बन गया। गुरु हर राय साहिब मैनू गुरता गद्दी देण जां ना देण, मैं तां गुरु बन गया। उहदे मन दे विच इह है। ते इधर जिहड़े गुरु के प्यारे सिख ने ना, उन्हां दे मन विच इह फिकर है, उन्हां दे मन दे विच इह खदशा है कि राम राय तिलक ते नहीं गया किते।
राम राय गुरमत के मार्ग तो लांबे तो नहीं हो गया किते, क्योंकि गुरु की बाणी का बचन है रिद्ध सिद्ध अवरा साध, ये होर ही बन्ने का स्वाद है। इस तरह साध संगत जी गरीब नवाज सतगुरु कृपा निध जी कीरतपुर साहब बैठे ने, अजे तक महाराज जी राम राय नू कोई डांटिया नहीं झिड़किया नहीं, राम राय नू अजे भी मौका दिता होया, पर राम राय लगातार वो इस तिलकनबाजी दे विच पै गया। जेड़े काजी मौलाने ने वह बड़ा सड़दे ने, बड़े दुखी ने, उन्होंने सलाह बनाई ते औरंगजेब दा जो अकबर दे जमाने तो ये रीत तुरी आउंदी सी, वह दरबार रात नू लगदा सी, खास करके पुन्नियां दी रात नू दीवान जरूर वह लाउंदा सी, क्योंकि चाननी रात दे विच नज़ारा कुछ वखरा। तां काजियां ने मौलाणिया ने सारे उलमा कट्ठे हो के बाबे राम राय नू घेरन लगे, मिटियां मिटियां गल्लां करदियां करदियां आखर इत्थे लै आंदी सुई। कुरानो हदीस दे विच अल्लाह ने सत आकाश दसे ने, ते गुरबाणी कहिंदी है भई लखां ही पताल ने ते लखां ही आकाश ने, लखां ही सूरज ते चंद्रमा ने, गिणती कोई नहीं। राम राय नूं कहण लगे बाणी दे विच ये लिखिया होया है, ते असी तां मन्नीए जे तुसी दो चंद्रमा विखा दिओ। राम राय ने अपनी आत्म सत्ता दे बल नाल ओ करामात कीती कि सारे दरबारियां नूं सने बादशाह दे आकाश दे विच दो चंद्रमा दिसन लग पए। उन्हें कल भी बेनती कीती भी जरूरी नहीं कि फिजिकली दो चंद्रमा दिसे होण, ये तो सारी दुनिया नूं दिसने चाहिए। ये एक मनोविग्ञानिक तरह की ट्रिक भी हो सकती है कि उन्होंने मन के भरम पा दिता, उन्होंने दो चंद्रमा नज़र आने लग पे, ये भी एक पक्ष है। हुण आपां इहदे बारे को बहुता तो नहीं कह सकते, ये आपां तां अंदाजे लावांगे ना भी राम राय ने उन्होंने किवें दो चंद्रमा विखाए, ये तो उहो ही जाने या वाहिगुरु जाने। बस अपने लिए गल ये है भी उन्हें एक करामात कर दिती, सारे हैरान हो गए ये की बन गया, दो चंद्रमा किवें हो सकते ने। इस तरह की वार्ता जदों हुई है अगो फिर दूत नूं बुलाया, जाओ बाबा राम राय जी नूं बुला के लियाओ हुणे ही छेती। चौपाई शिगर गयो चल गोर सोत डेरे, ओ दूत छेती नाल बाबा राम राय जी दे डेरे आ गया। हाथ जोर होए खरो अगेरे, हाथ जोड़ के सामने खड़ा हो गया। कहेओ शाहो अब चढ़ियो शिकारा, के हे गुरु के पुत्र साहबजादे बाबा जी बादशाह शिकार नू चढ़िया है हुणे हुणे। बहर ठाड होए तुम्हें हकारा, ते बार खलोते तैयार बर तैयार तुहानू उड़ीकदे ने तुहानू बुलाउंदे ने। देर न कर हो चल हो दर हाला, बापा जी बहुती देरी ना करो ते छेती चल पईए। करो शाहो चाहे तुम नाला, आप जी नू बादशाह उड़ीकदा पिया है वाजा मारदा पिया है, आप जी नाल चलना है बादशाह दे। तब तुरंग पर हवै असवार, बाबा जी उसे वेले घोड़े ते हो के सवार। गमने पंथ शिगरता तार, काली काली दे नाल औरंगजेब वाल चल पए। जात अखेर हेत जित शाहू, जा के वेख्या जिथे बादशाह खलोता होया सी घोड़े ते सवार। पहुंचियो सतगुर सोत तित राहू, सतगुरु जी दे पुत्तर नू वेख के ना बादशाह खुश हो गया, बाबे राम राय नू आया वेख के। करो भयो नौ रंग ने हेरा, औरंगजेब ने उत्ते रुके हुए ने जदों बाबा राम राय नू नेड़े आउंदे वेख्या। दीनस एक मतंग उचेहरा, सा संगत जी उस वेले ना ए बाबा राम राय जी वल वेख करके हाथी सी बड़ा
ਹੋਏ ਆਰੂੜ ਚੱਲੇ ਸਮੁਦਾਇਆ ਬਾਦਸ਼ਾਹ ਉਹਦੇ ਤੇ ਸਵਾਰ ਹੋਇਆ ਬਾਬਾ ਰਾਮ ਰਾਏ ਜੀ ਵੀ ਨਾਲ ਨਾਲ ਹਨ ਸ਼ਾਹ ਅਖੇਰ ਪ੍ਰਸੰਗ ਚਲਾਇਆ ਬਾਦਸ਼ਾਹ ਨੇ ਬਾਬਾ ਜੀ ਦੇ ਨਾਲ ਇਹ ਪ੍ਰਸੰਗ ਚਲਾਇਆ ਇਹ ਗੱਲ ਆਖੀ ਕੋ ਬਨ ਕੋ ਮ੍ਰਿਗ ਮਾਰ ਹੈ ਆਜੋ ਅੱਜ ਦੱਸੋ ਕਿੰਨੇ ਮ੍ਰਿਗ ਮੈਂ ਮਾਰਾਂਗਾ ਕਿੰਨੇ ਸ਼ਿਕਾਰ ਮੇਰੇ ਹੱਥ ਲੱਗਣਗੇ ਮੈਨੂੰ ਦੱਸੋ ਓ ਹਮ ਆਗੇ ਜੈ ਹੈ ਭਾਜੋ ਕਿੰਨੇ ਭੱਜ ਜਾਣਗੇ ਕਿੰਨੇ ਨਿਕਲਣਗੇ ਕਿੰਨੇ ਉਹਦੇ ਚੋਂ ਮੈਂ ਮਾਰਾਂਗਾ ਤੇ ਕਿੰਨੇ ਭੱਜਣ ਵਿੱਚ ਕਾਮਯਾਬ ਹੋਣਗੇ ਕਿਤਨੇ ਹਮ ਲਿਆਵੇ ਕਰ ਘਾਤ ਕਿੰਨੇ ਕਿੰਨੇ ਜਿਨ੍ਹਾਂ ਨੂੰ ਮਾਰ ਕੇ ਲੈ ਆਵਾਂਗੇ ਸੋ ਸਗਰੀ ਬਤਲਾਵੋ ਬਾਤ ਸਾਰੀ ਗੱਲਬਾਤ ਚੰਗੀ ਤਰ੍ਹਾਂ ਭਲੀ ਪ੍ਰਕਾਰ ਮੈਨੂੰ ਦੱਸੋ ਸੁਣ ਸ਼੍ਰੀ ਰਾਮ ਰਾਏ ਬਚ ਕਹਿਓ ਇਹ ਬਾਬਾ ਰਾਮ ਰਾਏ ਜੀ ਗੱਲ ਸੁਣ ਕੇ ਅੱਗੋਂ ਕਹਿਣ ਲੱਗੇ ਜਵਾਬ ਦਿੱਤਾ ਕੁਛ ਨਾ ਹੱਥ ਆਵੇ ਜੋ ਚਾਹਿਓ ਬਾਦਸ਼ਾਹ ਸਲਾਮਤ ਅੱਜ ਤੁਹਾਡੇ ਹੱਥ ਕੁਝ ਵੀ ਨਹੀਂ ਆਉਣਾ ਕੋਈ ਸ਼ਿਕਾਰ ਤੁਹਾਡੀ ਪਕੜ ਵਿੱਚ ਨਹੀਂ ਆਉਣਾ ਏਕ ਛੇਰ ਨਿਕਸੈ ਬਲ ਭਾਰਾ ਬਲਕੇ ਬੜਾ ਬਲਸ਼ਾਲੀ ਬੜਾ ਤਗੜਾ ਇੱਕ ਸ਼ੇਰ ਉਹ ਤੁਹਾਡੇ ਸਨਮੁਖ ਨਿਕਲੇਗਾ ਪਰ ਉਹ ਯਤਨ ਤਿਸਕੇ ਹਿਤ ਸਾਰਾ ਤੁਸੀਂ ਆਪਣਾ ਸਾਰਾ ਹੀ ਜ਼ੋਰ ਲਾ ਲਵੋ ਸਾਰੇ ਯਤਨ ਹੀ ਕਰ ਲਵੋ ਵੀ ਇਹ ਸ਼ੇਰ ਨੂੰ ਅੱਜ ਮਾਰਨਾ ਹੈ ਤਉ ਨ ਮਾਰ ਖਾਏ ਤੁਮ ਪਾਸ ਤਦ ਵੀ ਉਹ ਸ਼ੇਰ ਤੁਹਾਡੇ ਹੱਥੋਂ ਮਾਰਿਆ ਨਹੀਂ ਜਾਣਾ ਸ਼ਿਕਾਰ ਨਹੀਂ ਕੀਤਾ ਜਾਣਾ ਆਵੋ ਸ਼ੂਸ਼ੇ ਹਟੇ ਨਿਰਾਸ ਖਾਲੀ ਹੱਥੀ ਵਾਪਸ ਆਓਗੇ ਨਿਰਾਸ਼ ਹੋ ਕੇ ਸੁਣਤ ਸ਼ਾਹੋ ਨੇ ਸਭ ਸੁਣਾਇਓ ਇਹ ਸੁਣ ਕੇ ਬਾਦਸ਼ਾਹ ਨੇ ਆਪਣੇ ਸਾਰੇ ਸਾਥੀਆਂ ਨੂੰ ਸਿਪਾਹੀਆਂ ਨੂੰ ਆਖਿਆ ਜੇਕਰ ਆਜ ਕਿਹਰੀ ਆਇਓ ਸਾਵਧਾਨ ਹੋ ਜਾਓ ਜੇ ਅੱਜ ਸ਼ਿਕਾਰ ਦੇ ਸਾਹਮਣੇ ਸਾਡੇ ਸਾਹਮਣੇ ਸ਼ੇਰ ਨਿਕਲ ਆਇਆ ਨਾ ਸ਼ਿਕਾਰ ਦੇ ਰੂਪ ਵਿੱਚ ਸਭ ਤੁਮ ਸੁਣਤ ਹੋ ਸਾਵਧਾਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਸਾਵਧਾਨ ਹੋ ਜਾਓ ਸਾਰੇ ਕਿਉਂ ਕਿਉਂ ਕਰੋ ਪ੍ਰਾਣ ਤੇ ਹਾਨ ਜਿਵੇਂ ਕਿਵੇਂ ਕਰਕੇ ਸ਼ੇਰ ਮਾਰਨਾ ਹੈ ਆਪਾਂ ਸ਼ੇਰ ਦਾ ਸ਼ਿਕਾਰ ਜ਼ਰੂਰ ਕਰਨਾ ਹੈ ਦਿਓ ਬਖਸ਼ੀਸ਼ ਅਧਕ ਕਰ ਤਾਂ ਹੀ ਜਿਹੜਾ ਸ਼ੇਰ ਨੂੰ ਮਾਰੇਗਾ ਗੋਲੀ ਮਾਰ ਕੇ ਤੀਰ ਦੇ ਨਾਲ ਤਲਵਾਰ ਨਾਲ ਬਰਸ਼ੇ ਨਾਲ ਜਿਵੇਂ ਵੀ ਸ਼ੇਰ ਨੂੰ ਕੋਈ ਮਾਰੇਗਾ ਜਿਹਨੂੰ ਵੀ ਜਿਹੜਾ ਵੀ ਮਾਰੇਗਾ ਨਾ ਉਹਨੂੰ ਵੱਡਾ ਇਨਾਮ ਮੈਂ ਦਿਆਂਗਾ ਕਰੋ ਯਤਨ ਜਿਮ ਭੱਜ ਹੈ ਨਾਹੀ ਇਹੋ ਜਿਹਾ ਯਤਨ ਕਰਿਓ ਵੀ ਸ਼ੇਰ ਕਿਤੇ ਬਚ ਕੇ ਨਾ ਭੱਜ ਜਾਵੇ ਜ਼ਰੂਰ ਹੀ ਸਾਡੇ ਕਾਬੂ ਆ ਜਾਵੇ ਚਾਹੋ ਦੇਸ਼ ਤੇ ਘੇਰ ਹੋ ਬਰਿਆਈ ਚੰਗੀ ਤਰ੍ਹਾਂ ਚਾਰ ਚੁਬੇਸੇ ਤੋਂ ਘੇਰ ਕੇ ਚੰਗੀ ਤਕੜਾਈ ਕਰ ਲਓ ਤੀਰ ਤੁਪਕ ਤਰਵਾਰ ਚਲਾਈ ਤੀਰ ਤੇ ਨਾਲ ਤੁਪਕ ਬੰਦੂਕ ਤੇ ਤਲਵਾਰਾਂ ਚਲਾ ਦਿਓ ਜਿਵੇਂ ਹੀ ਲੱਗੇ ਪਤਾ ਸ਼ੇਰ ਆ ਗਿਆ ਭੋਰਾ ਲਿਹਾਜ਼ ਨਹੀਂ ਕਰਨਾ ਉਸੇ ਵੇਲੇ ਤੀਰ ਚਲਾ ਦੇਣੇ ਬੰਦੂਕਾਂ ਚਲਾ ਦੇਣੀਆਂ ਤਲਵਾਰਾਂ ਨੇਜੇ ਚਲਾ ਦੇਣੇ ਤੁੰਗ ਤੁੰਗ ਜੇ ਮਹਿਦ ਮਤੰਗ ਇਸ ਕਰਕੇ ਘੋੜੇ ਹਾਥੀ ਸਭ ਸਾਵਧਾਨ ਕਰ ਲਓ ਕਰੋ ਬਰੋਬਰ ਜਾਏ ਨਾ ਭੰਗ ਸਾਰੇ ਬਰਾਬਰ ਬਰਾਬਰ ਹੋ ਜਾਓ ਕਿ ਕੋਈ ਕਿਤੇ ਇਕੱਲਾ ਕਾਰਾ ਨਾ ਰਹਿ ਜਾਵੇ ਸਾਰੇ ਰਲ ਕੇ ਇੱਕ ਕੰਧ ਦੀ ਤਰ੍ਹਾਂ ਖੜੇ ਹੋਣਾ ਹੈ ਤਾਂ ਕਿ ਸ਼ੇਰ ਕਿਸੇ ਇੱਕ ਤੇ ਹਮਲਾ ਨਾ ਕਰ ਸਕੇ ਦ੍ਰਿੜ ਹੋਵੇ ਰੁਕ ਹੋ ਮਿਲ ਕਰ ਆਗਾ ਦ੍ਰਿੜ ਹੋ ਕੇ ਤਗੜੇ ਹੋ ਕੇ ਸ਼ੇਰ ਦਾ ਟਾਕਰਾ ਕਰਨਾ ਤੇ ਉਹਨੂੰ ਮਾਰ ਲੈਣਾ ਹੱਥ ਹੋ ਸ਼ਸਤਰ ਜਿਮ ਜਾਏ ਨਾ ਭਾਗਾ ਜਿਵੇਂ ਸ਼ੇਰ ਆ ਜਾਏ ਸ਼ਸਤਰ ਕੱਢ ਲੈਣੇ ਕਿਤੇ ਢਿੱਲ ਨਾ ਰਹਿ ਜਾਵੇ ਇੱਥੇ ਆਦਕ ਕਹਿ ਕਰਤ ਸੁਚੇਤ ਕਹਿ ਕੇ ਚੰਗੀ ਤਰ੍ਹਾਂ ਕਰਕੇ ਸੁਚੇਤ ਚਿਤ ਵਹਿ ਯਤਨ ਸ਼ੇਰ ਹੱਥ ਹੇਤ ਯਤਨ ਕੀਤਾ ਸ਼ੇਰ ਕਾਬੂ ਆ ਜਾਵੇ ਚੜੇ ਤੁਰੰਗਨ ਪਰ ਅਸਵਾਰ ਕੇ ਘੋੜੇ ਤੇ ਅਸਵਾਰ ਤਿੰਨੋ ਕੀਓ ਸਵਧਾਨ ਉਚਾਰ ਤਿੰਨੋ ਕੀਓ ਸਵਧਾਨ ਉਚਾਰ ਉਹਨਾਂ ਨੂੰ ਸਾਵਧਾਨ ਕਰ ਦਿੱਤਾ ਉੱਚੀ ਸਾਰੀ ਕਹਿ ਕੇ ਕਾਨਣ ਤੇ ਕੇਹਰ ਨਿਕਸੈ ਹੈ ਇਹਨੇ ਵਿੱਚ ਜੰਗਲ ਦੇ ਵਿੱਚੋਂ ਝਾੜੀਆਂ ਦੇ ਓਲਿਓਂ ਇੱਕ ਸ਼ੇਰ ਸੱਚੀ ਮੁੱਚੀ ਨਿਕਲ ਆਇਆ ਇਸ ਮਹਿਨ ਹੈ ਸੰਦੇਹ ਤੁਮੈਂ ਹੈ ਸਾਰਿਆਂ ਨੂੰ ਪਹਿਲਾਂ ਹੀ ਪਤਾ ਸੀ ਵੀ ਸ਼ੇਰ ਨਿਕਲਣਾ ਇਸ ਲਈ ਹੈਰਾਨ ਨਹੀਂ ਕੋਈ ਵੀ ਹੋਇਆ ਕਿਉਂਕਿ ਪਹਿਲੇ ਸਾਵਧਾਨ ਸੀ ਪਤਾ ਸੀ ਕਰੋ ਉਪਾਏ ਰੋਕਵੇ ਤਾਂ ਹੀ ਸਾਰਿਆਂ ਨੇ ਉਪਾਅ ਕੀਤਾ ਰੋਕਣ ਦਾ ਵੀ ਰੋਕ ਲਈਏ
ਕਿਤੇ ਇਹ ਸ਼ੇਰ ਜਿਹੜਾ ਭੱਜ ਨਾ ਜਾਵੇ। ਹਤ ਹੋ ਬੇਗ ਅਸ ਤੇ ਨਹਿ ਜਾਹੇ, ਇਹਨੂੰ ਘੇਰ ਲਓ ਮਾਰ ਦਓ ਕਿਤੇ ਬਚ ਕੇ ਭੱਜ ਨਾ ਜਾਵੇ। ਪੈਦਲ ਪ੍ਰਿਥਕ ਕਰੇ ਸਮਦਾਈ, ਇਸ ਤਰ੍ਹਾਂ ਜਿਹੜੇ ਪੈਦਲ ਸਨ ਨਾ ਉਹਨਾਂ ਨੂੰ ਸਾਧ ਸੰਗਤ ਜੀ ਅੱਗੇ ਕੀਤਾ ਹੋਇਆ ਸੀ। ਸਭ ਹੈਨ ਕੇ ਮਨ ਅਧਕ ਵਧਾਈ, ਸਾਰਿਆਂ ਦੇ ਮਨ ਦੇ ਵਿੱਚ ਸੀ ਇਨਾਮ ਲੈਣਾ ਹੈ, ਜਿਹੜਾ ਮਾਰੇਗਾ ਸ਼ੇਰ ਨੂੰ ਉਹਨੂੰ ਇਨਾਮ ਮਿਲੇਗਾ। ਜਦੋਂ ਗੋਲੀ ਚੱਲੇਗੀ ਤੇ ਗੋਲੀ ਨਾਲ ਤੇ ਪਤਾ ਨਹੀਂ ਨਾ ਲੱਗਣਾ ਵੀ ਇਹ ਗੋਲੀ ਕਿਹਦੀ ਵੱਜੀ ਹੈ, ਤੀਰ ਤੋਂ ਪਤਾ ਲੱਗ ਜਾਂਦਾ ਵੀ ਇਹ ਤੀਰ ਕਿਹਦਾ ਵੱਜਾ ਹੈ। ਤੀਰ ਦੀ ਤਾਂ ਨਿਸ਼ਾਨੀ ਹੋ ਸਕਦੀ ਹੈ, ਗੋਲੀ ਦੀ ਕਾਹਦੀ ਨਿਸ਼ਾਨੀ ਹੈ। ਤੋ ਇਸ ਲਈ ਯਤਨ ਇਹ ਹੈ ਕਿ ਤੀਰ ਮਾਰਿਆ ਜਾਵੇ। ਚੱਲ ਸ਼ਿਕਾਰ ਗਹਿ ਵਿਚਰਿਓ ਸ਼ਾਹੂ, ਇਸ ਤਰ੍ਹਾਂ ਬਾਦਸ਼ਾਹ ਇਹ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਬੜਾ ਜ਼ਿਆਦਾ ਜਿਵੇਂ ਅੱਜ ਦੀ ਬੋਲੀ 'ਚ ਕਹਿ ਲੈਂਦੇ ਐਕਸਾਈਟਡ ਹੈ, ਉਤਸੁਕ ਹੈ ਸ਼ੇਰ ਦਾ ਸ਼ਿਕਾਰ ਅੱਜ ਕਰਕੇ ਜਾਣਾ। ਖੋਜਤ ਫਿਰਤ ਵਿਪਨ ਕੇ ਮਾਹੋ, ਸੰਗਤ ਜੀ ਇਸ ਪ੍ਰਕਾਰ ਜੰਗਲ ਦੇ ਵਿੱਚ ਚਾਰ ਚੁਫੇਰੇ ਘੇਰਾ ਪਾਉਂਦੇ ਫਿਰਦੇ ਨੇ। ਗਜ ਬਾਜਨ ਕੋ ਪਰਾ ਬੰਧਾਵੇ, ਜਦੋਂ ਸਾਧ ਸੰਗਤ ਜੀ ਗਜ ਜਿਹੜੇ ਨੇ ਹਾਥੀ ਤੇ ਜਿਹੜੇ ਬਾਜੀ ਨੇ ਘੋੜੇ, ਇਹ ਹਾਥੀਆਂ ਤੇ ਘੋੜੇ, ਇਹ ਹਾਥੀ ਘੋੜੇ ਸ਼ੇਰ ਤੋਂ ਡਰ ਜਾਂਦੇ ਨੇ, ਘਬਰਾ ਜਾਂਦੇ ਨੇ, ਸ਼ੇਰ ਦੀ ਦਹਾੜ ਵਿੱਚ ਹੀ ਇੰਨੀ ਤਾਕਤ ਹੈ, ਇਹਨਾਂ ਨੂੰ ਇਹ ਅੱਗੇ ਕਰਦੇ ਨੇ। ਜਦੋਂ ਖਿਲਤ ਅਖੇਰ ਨਹੀਂ ਕੁਛ ਪਾਵਾ, ਖਿਲਤ ਅਖੇਰ ਨਹੀਂ ਕੁਛ ਪਾਵਾ, ਕੋਈ ਸ਼ਿਕਾਰ ਖੇਡ ਨਹੀਂ ਸਕੇ, ਕੁਝ ਹੋਰ ਤਾਂ ਹੱਥ ਨਹੀਂ ਆਇਆ। ਵਿਚਰਤ ਵਿਚਰਤ ਵਿਆਕੁਲ ਪਏ, ਇਹ ਵਿਆਕੁਲ ਹੋ ਗਏ ਨੇ ਸ਼ੇਰ ਨੂੰ ਘੇਰਦੇ। ਇੱਕ ਦੋਏ ਜਾਮ ਬੀਤ ਜੰਮ ਗਏ, ਇਤਰਾ ਸ਼ੇਰ ਨਾਲ ਵਾਹ ਵਾਹ ਕਚਾਨੀਆਂ ਇਹਨਾਂ ਦੀਆਂ ਹੋਈਆਂ। ਨਿਕਸਿਓ ਕੇਹਰ ਲੇਤ ਜੰਭਾਈ, ਸ਼ੇਰ ਨੂੰ ਪਤਾ ਸੀ ਵੀ ਬਹੁਤੇ ਜ਼ਿਆਦੇ ਨੇ। ਬੰਦੂਕ ਜਦੋਂ ਕੋਈ ਲੈ ਕੇ ਜਾਂਦਾ ਨਾ ਜੰਗਲ ਵਿੱਚ ਤੇ ਬਾਰੂਦ ਦੀ ਗੰਧ ਆ ਜਾਂਦੀ ਹੈ ਸ਼ੇਰ ਨੂੰ, ਤੇ ਸ਼ੇਰ ਸਾਵਧਾਨ ਹੋ ਜਾਂਦਾ ਵੀ ਇਹਦੇ ਕੋਲ ਬਰੂਦ ਹੈ, ਗੋਲੀ ਦੀ ਜਿਹੜੀ ਗੰਧ ਹੈ ਨਾ, ਵਾਸਨਾ ਹੈ ਜਿਹੜੀ, ਉਹਨੂੰ ਸ਼ੇਰ ਸੁੰਘ ਲੈਂਦਾ। ਤੀਰ ਤਲਵਾਰ ਨੇਜਾ ਵਰਸ਼ਾ ਇਹਨਾਂ ਸ਼ਸਤਰਾਂ ਤੋਂ ਨਹੀਂ ਪਰ ਬੰਦੂਕ ਤੋਂ ਸਾਵਧਾਨ ਹੋ ਜਾਂਦਾ ਗੰਧ ਸੁੰਘ ਕੇ। ਅੱਜ ਕੱਲ੍ਹ ਤਾਂ ਕੁਝ ਹੋਰ ਤਰ੍ਹਾਂ ਦੀਆਂ ਬੰਦੂਕਾਂ ਨੇ, ਪੁਰਾਣੀਆਂ ਬੰਦੂਕਾਂ ਤਾਂ ਬਰੂਦ ਦੀ ਗੰਧ ਦੂਰੋਂ ਹੀ ਆ ਜਾਂਦੀ ਸੀ। ਤੋ ਸ਼ੇਰ ਸਮਝ ਗਿਆ, ਗਰਜਿਓ ਸ਼ਬਦ ਉਤੰਗ ਉਠਾਈ, ਗਰਜਿਆ ਉੱਚੀ ਸਾਰੀ ਜਦੋਂ ਨੇ ਆਵਾਜ਼ ਕੱਢੀ। ਮੂਤਰ ਤੁਰੰਗ ਮਤੰਗਨ ਗੇਰਾ, ਜਿਹੜੇ ਤੁਰੰਗ ਘੋੜੇ ਸਨ ਡਰ ਗਏ, ਇਹਨਾਂ ਘਬਰਾ ਗਏ ਕਿ ਵਿੱਚੇ ਇਹਨਾਂ ਦਾ ਮਲ ਮੂਤਰ ਨਿਕਲ ਗਿਆ। ਭਾਜ ਚੱਲੇ ਕੋ ਪਾਵਹੇ ਘੇਰਾ, ਕਈ ਤਾਂ ਇਹਨੇ ਡਰ ਗਏ ਘੋੜੇ ਵੀ ਉਹ ਪਛਾਹ ਨੂੰ ਭੱਜ ਗਏ ਹਨ। ਲਲਕਾਰਤ ਲਸ਼ਕਰ ਕੋ ਮੋਰਾ, ਬਾਦਸ਼ਾਹ ਨੇ ਲਸ਼ਕਰ ਨੂੰ ਵੰਗਾਰਿਆ, ਤਗੜੇ ਹੋ ਲਓ ਇਹਨੂੰ ਭੱਜਣ ਨਾ ਦਿਓ। ਉਮੜ ਭਏ ਸਨਮੁਖ ਤੇ ਸੂਰਾ, ਸਨਮੁਖ ਹੋ ਜਾਓ ਘੇਰਾ ਪਾ ਲਓ। ਬ੍ਰਿੰਦ ਤੁਫੰਗੈ ਗੁਲਕਾ ਮਾਰੀ, ਬਹੁਤ ਬਹੁਤ ਗੋਲੀਆਂ, ਬਹੁਤ ਬਹੁਤ ਸਾਧ ਸੰਗਤ ਜੀ ਤੀਰ ਚੱਲਣ ਲੱਗੇ। ਗਹਿ ਕਿਰਪਾਨ ਕੋ ਰੁਪੇ ਅਗਾਰੀ, ਤਲਵਾਰਾਂ ਕੱਢ ਲਈਆਂ ਸੂਰਮਿਆਂ ਨੇ, ਨੇਜੇ ਤਾਣ ਲਏ। ਅੰਕਸ ਮਾਰ ਮਾਰ ਗਜ ਢੋਏ, ਹਾਥੀਆਂ ਦੇ ਸਿਰ ਵਿੱਚ ਅੰਕਸ ਮਾਰਦੇ ਨੇ ਨਾ ਜਿਹੜੇ ਮਹਾਵਤ ਹੁੰਦੇ ਨੇ, ਉਹ ਹਾਥੀ ਨੂੰ ਅੱਗੇ ਤੋਰਦੇ ਨੇ। ਮਰੂ ਮਰੂ ਕਰ ਆਸਿਤ ਹੋਏ, ਹੌਲੀ ਹੌਲੀ ਉਹ ਹਾਥੀ ਨੂੰ ਅੱਗੇ ਕਰਦੇ ਨੇ, ਹਾਥੀ ਵੀ ਅੱਗੇ ਨਹੀਂ ਹੁੰਦਾ। ਇਸ ਤਰ੍ਹਾਂ ਸਾਧ ਸੰਗਤ ਜੀ ਸਾਰੇ ਹੀ ਇੱਕ ਸ਼ੇਰ ਨੂੰ ਮਾਰਨ ਲਈ ਬੜੇ ਉਤਸੁਕ ਹਨ। ਬਾਨ ਸੰਗਨ ਮਹਿ ਦਿਸ ਹੈ ਥੋਰਾ, ਰੌਲਾ ਪੈ ਗਿਆ ਜੰਗਲ ਦੇ ਵਿੱਚ ਚਾਰ ਚੁਫੇਰੇ, ਉੱਚੀ ਉੱਚੀ ਨਾਰੇ ਲੱਗਦੇ, ਰੌਲਾ ਪੈਂਦਾ ਮਾਰ ਲਓ ਦੀਆਂ ਆਵਾਜ਼ਾਂ ਆਉਂਦੀਆਂ। ਭਇਓ ਕੁਲਾਹਲ ਸੁਣਵੇ ਘੋਰਾ, ਬੜਾ ਕੁਲਾਹਲ ਦੂਰ ਤੱਕ ਹੋਇਆ, ਦੂਰ ਦੂਰ ਤੱਕ ਆਵਾਜ਼ਾਂ ਗਈਆਂ। ਨਰ ਮਤੰਗ ਪਰ ਹਤੀ ਤੁਫੰਗ, ਸੰਗਤ ਜੀ ਜਿਹੜੇ ਮਨੁੱਖ ਚੜੇ ਸਨ ਮਤੰਗ ਉੱਤੇ ਹਾਥੀ ਤੇ, ਉਹਨੇ ਨਿਸ਼ਾਨਾ ਬੰਨ ਕੇ ਗੋਲੀ ਚਲਾਈ। ਜਾਏ ਲੱਗੀ ਕੁਛ ਕੇਹਰ ਅੰਗ, ਕੇਹਰ ਸ਼ੇਰ ਦੇ ਗੋਲੀ ਲੱਗੀ ਤਾਂ ਹੈ ਪਰ ਟਿਕਾਣੇ ਨਹੀਂ ਲੱਗੀ, ਉਹਨੂੰ ਖਹਿ ਕੇ ਲੰਘ ਗਈ ਹੈ, ਜ਼ਖਮ ਦੇ ਕੇ ਗੋਲੀ ਲੰਘ ਗਈ ਹੈ। ਤਤ ਸ਼ੇਨ ਉਛਲਿਓ ਅਦਕ ਭਬਕ, ਇੱਧਰ ਸ਼ੇਰ ਜ਼ਖਮੀ ਹੋ ਗਿਆ, ਜ਼ਖਮੀ ਹੋ ਗਏ ਸ਼ੇਰ ਹੋਰ ਵੀ ਖਤਰਨਾਕ ਹੋ ਗਿਆ, ਉੱਚੀ ਸਾਰੀ ਭਬਕਾ ਰਿਹਾ।
ਉੱਚੀ ਸਾਰੀ ਇਹਨੇ ਸਾਧ ਸੰਗਤ ਜੀ ਜਦੋਂ ਗਰਜਣਾ ਕੀਤੀ ਲੀਨ ਉਤਾਰ ਤਿਸੀ ਕੋ ਬਲ ਕੈ ਇੰਨਾ ਬਲ ਇੰਨਾ ਜ਼ੋਰ ਉਹਨੇ ਵਿਖਾਇਆ ਸ਼ੇਰ ਨੇ ਦਿਓ ਬਗਾਏ ਦੂਰ ਕੇ ਤਪਰਿਓ ਇੱਕ ਘੋੜ ਸਵਾਰ ਦੇ ਉੱਤੇ ਮਾਰਿਆ ਜ਼ੋਰ ਦੇ ਨਾਲ ਝਪਟਾ ਛਾਲ ਮਾਰੀ ਉਹ ਘੋੜ ਸਵਾਰ ਦੇ ਕੋਲੋਂ ਇੰਨਾ ਘਬਰਾ ਗਿਆ ਕੋਈ ਨੇਜਾ ਤਲਵਾਰ ਸੰਭਾਲੀ ਨਾ ਗਈ ਤੀਰ ਚਲਾਇਆ ਹੀ ਨਾ ਗਿਆ ਉਹਨੂੰ ਮਾਰ ਕੇ ਇੱਕ ਝਪਟ ਸੁੱਟ ਕੇ ਤੇ ਸ਼ੇਰ ਘੇਰਾ ਤੋੜ ਕੇ ਲੰਘ ਗਿਆ ਅਪਰਨ ਕੋ ਡਰ ਕੇ ਮੁਖ ਮੁਰਿਓ ਬਾਕੀ ਵੀ ਜਦੋਂ ਸ਼ੇਰ ਉਹਨਾਂ ਦੇ ਨੇੜੇ ਆਇਆ ਸੀ ਨਾ ਇੰਨੀ ਜ਼ੁਰਤ ਨਾ ਪਈ ਵੀ ਇਹਨੂੰ ਗੋਲੀ ਮਾਰ ਦਈਏ ਤੀਰ ਮਾਰ ਦਈਏ ਤਲਵਾਰ ਜਾਂ ਨੇਜੇ ਨਾਲ ਵਾਰ ਕਰੀਏ ਉਹਨਾਂ ਨੇ ਪਰੇ ਨੂੰ ਹੋ ਕੇ ਮੂੰਹ ਲੁਕਾਉਣ ਦਾ ਯਤਨ ਕੀਤਾ ਤੇ ਸ਼ੇਰ ਇੰਨੇ ਵਿੱਚ ਨਿਕਲ ਗਿਆ ਇੱਕ ਦੋਏ ਅਪਰਨ ਕੈ ਕਰ ਮਾਰਾ ਇਸ ਤਰ੍ਹਾਂ ਇੱਕ ਦੋ ਨੂੰ ਹੋਰ ਨੂੰ ਜ਼ਖਮੀ ਕਰ ਗਿਆ ਜਾਂਦਾ ਜਾਂਦਾ ਚੱਲਿਓ ਭਾਗ ਕਰ ਗਇਓ ਨਿਕਾਰਾ ਬੜਿਆਂ ਨੇ ਯਤਨ ਕੀਤਾ ਘਾਤ ਲਾ ਕੇ ਗੋਲੀ ਚਲਾਉਣ ਦਾ ਪਰ ਸ਼ੇਰ ਨੂੰ ਕੋਈ ਨਾ ਲੱਗੀ ਕਿਤਕ ਕੋਸ ਪਰ ਪਹੁੰਚਿਓ ਜਾਈ ਕੁਝ ਕੁ ਕੋਸ ਦੂਰ ਤੇ ਜਾ ਕੇ ਪਿੱਛੇ ਸੈਨਾ ਸ਼ਾਹੋ ਪਵਾਈ ਬਾਦਸ਼ਾਹ ਨੇ ਕੁਝ ਫੌਜ ਪਿੱਛੇ ਲਾਈ ਸੀ ਪਿੱਛਾ ਕਰੋ ਇਹਦਾ ਇਹ ਭੱਜ ਨਾ ਜਾਵੇ ਇਹਨੂੰ ਮਾਰਨਾ ਹੈ ਸੰਗਨ ਬਨ ਮਹਿ ਮੁਸ਼ਕਲ ਚੱਲੇ ਬੋ ਸੰਗਤ ਜੀ ਇਸ ਪ੍ਰਕਾਰ ਦੇ ਨਾਲ ਜੰਗਲ ਦੇ ਵਿੱਚ ਜਾਣਾ ਸ਼ੇਰ ਲਈ ਤਾਂ ਬੜਾ ਆਸਾਨ ਜਿਹਾ ਸੀ ਉਹਦਾ ਘਰ ਹੈ ਅਤੇ ਫੌਜ ਦੇ ਸਿਪਾਹੀਆਂ ਲਈ ਬੜਾ ਔਖਾ ਸੀ ਜੰਗਲ ਤੇ ਜੰਗਲ ਹੈ ਉਹਦੇ ਵਿੱਚ ਉਹਦੀ ਲੰਘਣਾ ਬੜਾ ਕਠਿਨ ਸੀ ਉੱਤੋਂ ਸ਼ੇਰ ਦਾ ਡਰ ਪਤਾ ਨਹੀਂ ਕਿੱਥੇ ਲੁਕਿਆ ਹੋਵੇ ਕਿੱਧਰੋਂ ਝਪਟ ਮਾਰੇ ਕਹਾਂ ਹੋਏ ਕਿਹਰ ਕਹੁ ਮੇਲੇ ਬੋ ਆਖਣ ਲੱਗੇ ਇਹ ਜਿਹੜਾ ਸ਼ੇਰ ਭੱਜ ਕੇ ਆਇਆ ਅਤੇ ਜਾ ਕੇ ਭੱਜ ਕੇ ਨਿਕਲ ਗਿਆ ਉਹ ਕਹਿੰਦੇ ਨੇ ਸ਼ੇਰ ਕਿਤੇ ਗਿਆ ਹੋਵੇਗਾ ਕਿਤੇ ਉਹਦਾ ਘੁਰਨਾ ਹੋਵੇਗਾ ਕਿੱਥੇ ਜਾ ਕੇ ਘੇਰੀਏ ਫਿਰ ਸਾਂਝ ਲੱਗ ਸ਼ਰਮ ਕੋ ਪਾਏ ਤੱਕ ਇੱਕ ਦੂਜੇ ਨੂੰ ਪੁੱਛਦੇ ਪਛਾਉਂਦੇ ਗੱਲਾਂ ਕਰਦੇ ਦੱਸਦੇ ਸ਼ੇਰ ਨੂੰ ਲੱਭਦੇ ਰਹਿ ਜਦੋਂ ਤਕਾਲਾਂ ਪੈ ਗਈਆਂ ਲੱਗਾ ਹਨੇਰਾ ਹੋਣ ਤਾਂ ਸਾਰੇ ਡਰ ਗਏ ਰਾਤ ਦੇ ਵਿਖੇ ਸ਼ੇਰ ਨੂੰ ਨਹੀਂ ਪਕੜਿਆ ਜਾ ਸਕਦਾ ਪਸਰਿਓ ਤਾਮ ਕਹ ਚਮੂ ਹਟਾਏ ਜਦੋਂ ਹਨੇਰਾ ਹੋ ਗਿਆ ਆਖਰ ਫੌਜ ਦੇ ਅਫਸਰਾਂ ਨੇ ਬਾਦਸ਼ਾਹ ਨੂੰ ਕਿਹਾ ਬਾਦਸ਼ਾਹ ਨੇ ਹੁਕਮ ਦਿੱਤਾ ਤੇ ਫੌਜ ਵਾਪਸ ਮੋੜ ਲਈ ਲੱਖ ਸ਼੍ਰੀ ਰਾਮ ਰਾਏ ਬਚ ਸੱਚਾ ਬਾਬਾ ਰਾਮ ਰਾਏ ਜੀ ਦਾ ਬਚਨ ਸੱਚਾ ਹੋ ਗਿਆ ਬਾਬਾ ਰਾਮ ਰਾਏ ਜੀ ਨੇ ਕਿਹਾ ਸੀ ਕੋਈ ਸ਼ਿਕਾਰ ਨਹੀਂ ਮਿਲਣਾ ਸ਼ੇਰ ਨਿਕਲੇਗਾ ਤੇ ਉਹ ਵੀ ਤੁਹਾਡੇ ਕੋਲੋਂ ਮਾਰਿਆ ਨਹੀਂ ਜਾਵੇਗਾ ਹਿਰਦੈ ਅਦਕ ਅਚਰਜ ਤਬ ਰਾਚਾ ਹਿਰਦੇ ਵਿੱਚ ਬੜਾ ਅਚਰਜ ਬੜਾ ਹੈਰਾਨ ਹੋਇਆ ਬਾਬਾ ਰਾਮ ਰਾਏ ਜੀ ਦੇ ਬਚਨਾਂ ਨੂੰ ਪੂਰਾ ਹੋਇਆ ਵੇਖ ਕੇ ਮਗ ਆਵਤ ਆਰੂੜ ਮਤੰਗਾ ਹਾਥੀ ਤੇ ਸਵਾਰ ਝੂਮਦਾ ਹੋਇਆ ਵਾਪਸ ਆਉਣ ਲੱਗਾ ਸਭ ਕੈ ਸੰਗ ਭਣੈ ਨੌ ਰੰਗਾ ਸਾਰਿਆਂ ਦੇ ਨਾਲ ਇਹ ਨਰੰਗਾ ਇਹ ਗੱਲ ਕਹਿੰਦਾ ਹੈ ਗੁਰ ਸੁਤ ਨੇ ਜਿਮ ਗਿਰਾ ਉਬਾਚੀ ਜਿਹੜੀ ਗੱਲ ਗੁਰੂ ਕੇ ਪੁੱਤਰ ਨੇ ਕੀਤੀ ਸੀ ਜਿਸ ਪ੍ਰਕਾਰ ਹਮ ਤੁਮ ਸੋ ਹੋਈ ਸਭ ਸਾਚੀ ਆਪਣੇ ਨਾਲ ਤਾਂ ਉਹੋ ਹੀ ਗੱਲ ਸੱਚੀ ਹੋ ਗਈ ਹੈ ਜੋ ਗੁਰੂ ਕੇ ਪੁੱਤਰ ਨੇ ਕਿਹਾ ਉਹ ਪੂਰਾ ਪੂਰਾ ਸਹੀ ਹੋ ਗਿਆ ਨਿਕਸਿਓ ਸ਼ੇਰ ਯਤਨ ਕਰ ਹਾਰੇ ਸ਼ੇਰ ਨਿਕਲਿਆ ਅਸੀਂ ਲੱਖ ਯਤਨ ਕੀਤੇ ਇਹਨੂੰ ਜਾਨ ਨਹੀਂ ਦੇਣਾ ਨੂੰ ਮਾਰ ਲੈਣਾ ਹੈ ਪਰ ਅਸੀਂ ਹਾਰ ਗਏ ਹੰਭ ਗਏ ਲਸ਼ਕਰ ਪਚਿਓ ਮਰਿਓ ਨਹਿ ਮਾਰੇ ਬਲਕਿ ਮੇਰੇ ਫੌਜ ਦੇ ਕੁਝ ਸਿਪਾਹੀ ਮਰ ਗਏ ਕੁਝ ਬਿਮਾਰ ਹੋ ਗਏ ਉਹ ਜਿਵੇਂ ਕਹਿ ਨਹੀਂ ਦਿੰਦੇ ਵੀ ਕਈਆਂ ਦਾ ਤੇ ਧੁੜਕੋ ਹੀ ਨਿਕਲ ਗਿਆ ਉਹ ਘਬਰਾ ਜਾਂਦਾ ਬੰਦਾ ਇੱਕਦਮ ਸਤ ਸੰਗਤ ਜੀ ਐਸੀ ਹਾਲ ਇਹਦੀ ਫੌਜ ਦੀ ਹੋ ਗਈ ਬਾਕ ਅਟਲ ਨਹਿ ਟਾਰਿਓ ਟਰੈ ਪਰਮੇਸ਼ਰ ਹੁੰਦਾ ਵਡਿਆਈ ਦੇਣ ਵਾਲਾ ਇਵੇਂ ਹੀ ਕਿਸੇ ਇਹ ਬਜ਼ੁਰਗਾਂ ਨੇ ਬਾਤ ਸੁਣਾਈ ਸੀ ਕਿ ਫੌਜ ਦੇ ਵਿੱਚ ਨਵੇਂ ਨਵੇਂ ਰਗਰੂਡ ਭਰਤੀ ਹੋਏ ਪੁਰਾਣੀ ਗੱਲ ਹੈ ਅਤੇ ਜੰਗਲ ਘਨਘੋਰ ਸੀ ਉਹ ਤੇ ਨਵੇਂ ਨਵੇਂ ਰੰਗਰੂਟ ਸੀ ਉਹਦੀ ਡਿਊਟੀ ਪਹਿਰੇ 'ਤੇ ਲੱਗੀ ਮੋਰਚੇ ਦੇ ਵਿੱਚ ਅਤੇ ਬੰਦੂਕ ਦੇ ਅੱਗੇ ਜੋ ਸਾਧ ਸੰਗਤ ਜੀ ਛੁਰਾ ਲੱਗਾ ਹੁੰਦਾ ਹੈ ਉਹ ਸੰਗੀਨ ਉਹਨੂੰ ਕਹਿੰਦੇ ਹਾਂ ਉਹ ਲੱਗਾ ਹੋਇਆ ਅਤੇ ਉਹ 'ਤੇ ਕਹਿੰਦੇ ਜੰਗਲ ਦੇ ਵਿੱਚ ਸ਼ੇਰ ਪੈਂਦਾ ਸੀ ਉਹਨਾਂ ਨੇ ਸਿਆਣਿਆਂ ਨੇ ਦੱਸਿਆ ਸੀ ਸ਼ੇਰ ਪੈ ਸਕਦਾ ਹੈ ਸਾਵਧਾਨ ਰਹਿਣਾ ਉਹ ਅਚਾਨਕ ਸ਼ੇਰ ਨਿਕਲਿਆ ਉਹ ਸ਼ੇਰ ਉਹ ਜਿਹੜੇ ਮੋਰਚੇ ਵਾਲੇ ਸੀ ਉਹ ਲੱਗੇ ਰੌਲਾ ਪਾਉਣ ਵੀ ਸ਼ੇਰ ਆਇਆ ਜੇ
ਉਹਨੇ ਬੜੀ ਤੇਜ਼ੀ ਨਾਲ ਉਹਦੇ ਵੱਲ ਨੂੰ ਛਾਲ ਮਾਰੀ ਹੈ, ਝਪਟ ਮਾਰੀ ਹੈ। ਉਹ ਆਪ ਤਾਂ ਨੀਵਾਂ ਹੋ ਗਿਆ ਅਤੇ ਪਤਾ ਨਹੀਂ ਕਿਹੜੇ ਢੰਗ ਨਾਲ ਬੰਦੂਕ ਉਹਦੀ ਉੱਚੀ ਹੋ ਗਈ। ਜਦੋਂ ਸ਼ੇਰ ਨੇ ਛਾਲ ਮਾਰੀ, ਉਹ ਸ਼ੇਰ ਸਿੱਧਾ ਹੀ ਸੰਗੀਨ 'ਤੇ ਆਉਣ ਪਿਆ, ਉਹ ਸੰਗੀਨ ਉਹਦੇ ਪੇਟ ਤੋਂ ਆਰ ਪਾਰ ਹੋ ਗਈ, ਸ਼ੇਰ ਮਰ ਗਿਆ। ਅਗਲੇ 'ਤੇ ਰੌਲਾ ਪੈ ਗਿਆ, ਨਵਾਂ ਰੰਗਰੂਟ ਭਰਤੀ ਹੋਇਆ ਆਇਆ, ਆਉਂਦੇ ਨੇ ਸ਼ੇਰ ਦਾ ਸ਼ਿਕਾਰ ਕਰ ਲਿਆ। ਉਹ ਕਹਿਣ ਲੱਗੇ ਸਾਰੇ ਅਫਸਰ ਉਹਨੂੰ ਸਨਮਾਨ ਕਰਨ ਆਇਆ ਕਰਨ, ਇਹਨੇ ਸ਼ੇਰ ਦਾ ਸ਼ਿਕਾਰ ਕੀਤਾ। ਉਹ ਸਾਰੀ ਵਾਰਤਾ ਉਹਨੇ ਆਪਣੇ ਨਾਲ ਦਿਆਂ ਨੂੰ ਸੁਣਾਈ ਅਤੇ ਸਾਰੇ ਹੱਸਣ, ਬਈ ਇਹ ਤਾਂ ਰੱਬ ਵਡਿਆਈ ਦਿੰਦਾ ਹੈ, ਉਹ ਅਨਭੋਲ ਹੀ, ਕੋਈ ਪਤਾ ਹੀ ਕੁਛ ਨਹੀਂ, ਸ਼ੇਰ ਦਾ ਸ਼ਿਕਾਰੀ ਬਣ ਗਿਆ ਅਚਾਨਕ ਹੀ। ਕਹਿੰਦੇ ਘਵਾਉਂਦੇ ਸੂਰਮੇ ਅਸੀਂ ਸ਼ੇਰ ਮਾਰਨਾ, ਤਾਂ ਉਹਨਾਂ ਦੇ ਪੱਲੇ ਕੁਛ ਨਹੀਂ ਪਿਆ। ਔਰੰਗਜ਼ੇਬ ਦੇ ਜਿਹੜੇ ਸੰਗੀ ਨੇ ਉਹ ਸਾਰੇ ਸ਼ੇਰ ਮਾਰ ਨਹੀਂ ਆਏ ਨੇ ਨਾ, ਪਤਾ ਲੱਗ ਗਿਆ ਸ਼ੇਰ ਨਿਕਲੇਗਾ, ਸ਼ੇਰ ਨੂੰ ਮਾਰਾਂਗੇ। ਵਾਹਿਗੁਰੂ ਦੀ ਕੁਦਰਤ, ਜਿਵੇਂ ਬਜ਼ੁਰਗ ਕਹਿੰਦੇ ਮਾਰਨ ਵਾਲੇ ਨਾਲੋਂ ਰੱਖਣ ਵਾਲੇ ਦੇ ਰਾਹ ਨਿਆਰੇ ਨੇ। ਬਾਣੀ ਦੇ ਵਿੱਚ ਪਿਆਰੇ ਬਚਨ ਆਏ ਨੇ, ਸਲੋਕ ਸੰਸਕ੍ਰਿਤੀ 6 ਨੰਬਰ ਸਲੋਕ, ਮਹਾਰਾਜ ਜੀ ਦੱਸਦੇ ਨੇ ਰੱਬ ਦੇ ਘਰ ਜਦੋਂ ਵਧੀ ਹੋਵੇ ਤੇ ਕੀ ਹੋ ਜਾਂਦਾ। ਸਤਿਗੁਰੂ ਅਰਜਨ ਦੇਵ ਜੀ ਦਾ ਬਚਨ ਹੈ, ਮ੍ਰਿਗੀ ਪੇਖੰਤ ਬਦਿਕ ਪ੍ਰਹਾਰੇਣ ਲਖਿਆ ਆਵਦਾ ਹੈ, ਅਹੋ ਜਸ ਰਖੇਣ ਗੋਪਾਲਹਿ ਨਾਨਕ ਰੋਮ ਨਾ ਛੇਦੇ। ਅਤੇ ਇਹਦੇ ਅਰਥ ਇਹ ਨੇ, ਸ਼ਿਕਾਰੀ ਗਿਆ ਜੰਗਲ ਵਿੱਚ, ਹਿਰਣੀ ਵੱਲ ਵੇਖਿਆ, ਉਹਨੇ ਤੀਰ ਕਮਾਨ ਤਿਆਰ ਕਰ ਲਿਆ, ਬੰਦੂਕ ਤਿਆਰ ਕਰ ਲਈ, ਮੈਂ ਇਹ ਹਿਰਨੀ ਦਾ ਸ਼ਿਕਾਰ ਕਰਨਾ, ਅੱਜ ਰਾਤ ਨੂੰ ਇਹਦਾ ਮਾਸ ਰਿੰਨ ਕੇ ਖਾਵਾਂਗਾ, ਇਹ ਉਹਨੇ ਮਨ 'ਚ ਸੋਚਿਆ ਅਤੇ ਪ੍ਰਬੰਧ ਇਹ ਕਰ ਲਿਆ। ਇੱਕ ਪਾਸੇ ਜਾਲ ਬੰਨ੍ਹ ਦਿੱਤਾ, ਇੱਕ ਪਾਸੇ ਅੱਗ ਬਾਲ ਦਿੱਤੀ, ਸੁੱਕਾ ਘਾਹ ਇਕੱਠਾ ਕਰਕੇ ਇੱਕ ਪਾਸੇ ਆਪਣਾ ਕੁੱਤਾ ਖਿਲਾਰ ਦਿੱਤਾ, ਆਖਿਆ ਅੱਗ ਵਾਲੇ ਨੇ ਜਾਣਾ ਨਹੀਂ, ਦੂਜੇ ਬੰਨੇ ਭੱਜੇਗੀ, ਜਾਲ ਵਿੱਚ ਫਸੇਗੀ, ਇੱਧਰ ਆਵੇਗੀ, ਮੇਰਾ ਕੁੱਤਾ ਇਹਨੂੰ ਘੇਰ ਲਵੇਗਾ, ਇੱਧਰੋਂ ਮੈਂ ਤੀਰ ਦਾ ਨਿਸ਼ਾਨਾ ਬੰਨ੍ਹ ਕੇ ਮਾਰਾਂਗਾ, ਅੱਜ ਇਹ ਬਚਦੀ ਨਹੀਂ, ਅੱਜ ਮੈਂ ਇਹਦਾ ਸ਼ਿਕਾਰ ਕਰ ਲੈਣਾ। ਵੇਖੋ ਰੱਖਣ ਵਾਲੇ ਦੇ ਰਾਹ ਕਿੱਦਾਂ ਨਿਆਰੇ ਨੇ। ਮਹਾਰਾਜ ਜੀ ਕਹਿੰਦੇ ਨੇ ਜਦੋਂ ਹੀ ਸ਼ਿਕਾਰੀ ਲੱਗਾ ਨਾ ਨਿਸ਼ਾਨਾ ਬੰਨ੍ਹ ਕੇ ਤੀਰ ਚਲਾਉਣ, ਅਚਾਨਕ ਇੱਕ ਸੱਪ ਉਹਦੇ ਲਾਗੋਂ ਦੀ ਲੰਘਿਆ, ਸ਼ਿਕਾਰੀ ਦੱਬੇ ਪੈਰੀ ਹੌਲੀ ਹੌਲੀ ਅੱਗੇ ਵੱਧਦਾ ਸੀ, ਉਹਦਾ ਪੈਰ ਆ ਗਿਆ ਸੱਪ ਦੀ ਪੂਛ 'ਤੇ, ਸੱਪ ਨੇ ਭੁੜਕ ਕੇ ਪਿਛਾਂਹ ਨੂੰ ਮੁੜ ਕੇ ਮਾਰਿਆ ਡੰਗ, ਜਿਵੇਂ ਡੰਗ ਵੱਜਾ ਸ਼ਿਕਾਰੀ ਦੇ ਹੱਥ ਜਿਹੜੇ ਸੀ ਉਹ ਪਲਟ ਗਏ, ਉਹ ਤੀਰ ਜਾ ਕੇ ਕੁੱਤੇ ਦੇ ਵੱਜ ਗਿਆ, ਕੁੱਤਾ ਮਰ ਗਿਆ। ਉੱਧਰ ਹਵਾ ਦਾ ਰੁੱਖ ਪਲਟਿਆ, ਉਹ ਸੁੱਕਾ ਘਾਹ ਉੱਡ ਕੇ ਦੂਜੇ ਬੰਨੇ ਹੋਇਆ, ਜਾਲ ਨੂੰ ਅੱਗ ਲੱਗ ਗਈ। ਸਾਧ ਸੰਗਤ ਜੀ, ਹਰਣੀ ਦੇ ਚਾਰੇ ਰਾਹ ਬੰਦ ਕੀਤੇ ਸਨ ਸ਼ਿਕਾਰੀ ਨੇ, ਇੱਕ ਬੰਨੇ ਆਪ ਹੈ, ਇੱਕ ਬੰਨੇ ਕੁੱਤਾ ਹੈ, ਇੱਕ ਬੰਨੇ ਜਾਲ ਹੈ, ਇੱਕ ਬੰਨੇ ਅੱਗ ਹੈ। ਵਾਹਿਗੁਰੂ ਨੇ ਐਸੀ ਕਲਾ ਵਰਤਾਈ, ਇੱਕ ਸਕਿੰਟ ਦੇ ਵਿੱਚ ਹੀ ਜਿਹੜੀ ਹਰਣੀ ਸੀ ਉਹਦੇ 'ਤੇ ਚਾਰੇ ਰਾਹ ਹੀ ਖੁੱਲ੍ਹ ਗਏ, ਉਹਨੂੰ ਤਾਂ ਹਰ ਪਾਸੇ ਹੀ ਰਾਹ ਮਿਲ ਗਿਆ। ਅਤੇ ਜਿਹੜਾ ਕਹਿੰਦਾ ਸੀ ਅੱਜ ਰਾਤ ਇਹਦਾ ਮਾਸ ਰਿੰਨ ਕੇ ਖਾਣਾ ਹੈ, ਉਹ ਤਰਲੇ ਲੈਂਦਾ ਪਿਆ ਸੀ, ਕਿਸੇ ਤਰ੍ਹਾਂ ਕੋਈ ਮੇਰੀ ਜਾਨ ਬਚਾ ਲਵੇ। ਕੋਈ ਨਹੀਂ ਪਤਾ ਜਿਹੜਾ ਸ਼ਿਕਾਰੀ ਬਣ ਕੇ ਆਇਆ ਕਿਹੜੇ ਵੇਲੇ ਸ਼ਿਕਾਰ ਬਣ ਜਾਏ। ਇਹ ਤਾਂ ਵਾਹਿਗੁਰੂ ਦੇ ਘਰੋਂ ਹੈ ਨਾ, ਵਧੀ ਹੈ ਕਿ ਘਟੀ ਹੈ, ਇਹ ਵਧੀ ਦੀ ਗੱਲ ਹੈ। ਅਤੇ ਸਾਧ ਸੰਗਤ ਜੀ, 7ਵੇਂ ਸਲੋਕ ਵਿੱਚ ਮਹਾਰਾਜ ਜੀ ਘਟੀ ਦੀ ਗੱਲ ਕਰਦੇ ਨੇ ਵੀ ਜਦੋਂ ਘਟ ਜਾਏ ਨਾ ਰੱਬ ਦੇ ਘਰੋਂ, ਫਿਰ ਕੋਈ ਨਹੀਂ ਬਚਾ ਸਕਦਾ। ਸਤਿਗੁਰਾਂ ਨੇ ਦੱਸਿਆ ਕਿ ਬਹੁਤ ਉੱਚੇ ਅਸਥਾਨ 'ਤੇ ਕਿਲ੍ਹਾ ਬਣਾ ਲਿਆ, ਬੜਾ ਤਗੜਾ ਬਲਸ਼ਾਲੀ ਬੰਦਾ ਹੈ, ਬੜੀ ਫੌਜ ਹੈ, ਬੜੀ ਤਾਕਤ ਦਾ ਮਾਲਕ ਹੈ, ਬੜਾ ਸਿਆਣਾ ਹੈ, ਬੜੇ ਪਹਿਰੇ ਲਾ ਦਿੱਤੇ। ਅਤੇ ਪਰਮੇਸ਼ਰ ਦੀ ਜਦੋਂ ਕਲਾ ਵਰਤਦੀ ਹੈ ਨਾ, ਇੱਕ ਕੀੜੀ ਹੁੰਦੀ ਹੈ, ਕੁਛ ਵੀ ਨਹੀਂ, ਇੱਕ ਕੀੜੀ ਉਹਦੇ ਸਵਾਸ ਖਿੱਚ ਲੈਣਾ ਕਾਰਨ ਬਣ ਸਕਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਸਮਾਂ ਆਇਆ ਹੋਵੇ, ਬੰਦਾ ਠੇਡਾ ਲੱਗ ਕੇ ਡਿੱਗੇ ਪ੍ਰਾਣ ਨਾਸ ਹੋ ਜਾਂਦੇ ਨੇ। ਸਾਧ ਸੰਗਤ ਜੀ, ਜਦੋਂ ਵਾਹਿਗੁਰੂ ਦੇ ਘਰ ਵਧੀ ਹੋਵੇ ਨਾ, ਅਤੇ ਅੱਜ ਕੱਲ੍ਹ ਇੰਟਰਨੈੱਟ ਦਾ ਯੁੱਗ ਹੈ, ਜਹਾਜ਼ ਵਿੱਚੋਂ ਡਿੱਗ ਕੇ ਵੀ ਬੰਦੇ ਦੀ ਜਾਨ ਬਚ ਗਈ ਸੀ, ਉੱਡਦੇ ਜਹਾਜ਼ ਵਿੱਚੋਂ ਡਿੱਗ ਕੇ ਅਤੇ ਉਹ ਕਿਵੇਂ ਬਚ ਗਈ?
ਉਹ ਕਹਿੰਦੇ ਜਦੋਂ ਡਿੱਗਾ ਤੇ ਜਿੱਥੇ ਡਿੱਗਾ ਨਾ ਉੱਥੇ ਬਹੁਤ ਵੱਡਾ ਪਰਾਲੀ ਦਾ ਢੇਰ ਲੱਗਾ ਹੋਇਆ ਸੀ, ਉਹਦੇ ਉੱਤੇ ਡਿੱਗਾ, ਉਹਦਾ ਵਾਲ ਵੀ ਵਿੰਗਾ ਨਹੀਂ ਹੋਇਆ। ਇਹ ਤਾਂ ਛੋਟੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ ਨਾ ਜਿਹੜੀ ਵੀ ਰੱਬ ਦੇ ਰੱਖਣ ਵਾਲੇ ਦੇ ਰਾਹ ਕਿੱਦਾਂ ਨੇ ਆ ਰਹੇ ਨੇ, ਸਭ ਤੋਂ ਵੱਡੀ ਗੱਲ ਹੈ ਉਹ ਇਹ ਹੈ, ਅੱਜ ਤੱਕ 2 ਪਰਮਾਣੂ ਬੰਬ ਚਲਾਏ ਗਏ ਨੇ, ਅਮਰੀਕਾ ਨੇ ਚਲਾਏ ਨੇ, ਜਪਾਨ 'ਤੇ ਸੁੱਟੇ ਨੇ, ਹੀਰੋਸ਼ੀਮਾ ਅਤੇ ਨਾਗਾਸਾਕੀ। ਦੁਨੀਆ ਦੇ ਵਿੱਚ ਇੱਕ ਬੰਦਾ ਐਸਾ ਹੋਇਆ, ਕੇਵਲ ਇੱਕੋ ਇੱਕ, ਦੋਵੇਂ ਪਰਮਾਣੂ ਬੰਬ ਉਹਨੇ ਝੱਲੇ ਨੇ, ਦੋਵੇਂ ਹੀ, ਜਿਨ੍ਹਾਂ ਦੇ ਨਾਮ ਲਿਟਲ ਬੁਆਏ ਅਤੇ ਫੈਟ ਮੈਨ ਸੀ। ਉਹ ਐਵੇਂ ਵੀ ਸੀ, ਹੋ ਸਕਦਾ ਨਾ ਅੱਗੇ ਪਿੱਛੇ ਮੈਂ ਕਰ ਜਾਵਾਂ, ਪਰ ਜਦੋਂ ਉਹ ਹੀਰੋਸ਼ੀਮਾ ਦੇ ਵਿੱਚ ਬੰਬ ਸੁੱਟਿਆ ਗਿਆ ਤਾਂ ਉਹ ਬੰਦਾ ਉੱਥੇ ਸੀ, ਜਦੋਂ ਬੰਬ ਉੱਤੇ ਫਟਿਆ ਸਾਰੀ ਦੁਨੀਆ ਮਾਰੀ ਗਈ, ਉਹ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਪਰ ਜਾਨ ਬਚ ਗਈ, ਉਹ ਤੋਂ ਆਪਣੇ ਸ਼ਹਿਰ ਨਾਗਾਸਾਕੀ ਚਲਾ ਗਿਆ। ਜਿਵੇਂ ਹੀ ਉੱਥੇ ਪਹੁੰਚਿਆ ਉੱਥੇ ਦੂਜਾ ਬੰਬ ਡਿੱਗ ਪਿਆ, ਉਹਦੇ 'ਚ ਵੀ ਬਚ ਗਿਆ ਅਤੇ ਲੰਮੀ ਉਮਰ ਭੋਗ ਕੇ ਆ ਪਿੱਛੇ 3 ਸਾਲ ਹੋਏ ਨੇ, ਉਹ ਬੰਦਾ ਪੂਰਾ ਹੋ ਗਿਆ ਜਪਾਨ ਦਾ। ਖਾਲਸਾ ਜੀ, ਜਦੋਂ ਵਾਹਿਗੁਰੂ ਰੱਖਣ 'ਤੇ ਆਵੇ ਨਾ, ਪਰਮਾਣੂ ਬੰਬ ਡਿੱਗ ਪਿਆ ਤਾਂ ਵੀ ਬਚਾ ਲੈਂਦਾ ਜੇ, ਅਤੇ ਜਦੋਂ ਉਹਦੇ ਘਰੋਂ ਬੰਦੇ ਦੀ ਘੱਟ ਜਾਵੇ, ਕਈ ਵਾਰ ਇੱਕ ਮੱਛਰ ਲੜ ਜਾਂਦਾ, ਮੱਛਰ ਉਹਦੇ ਨਾਲ ਹੀ ਬੰਦੇ ਦੀ ਜਾਨ ਚਲੀ ਜਾਂਦੀ ਹੈ। ਇਸ ਲਈ ਭਰੋਸਾ ਕਰੀਏ ਵਾਹਿਗੁਰੂ 'ਤੇ, ਸਿੱਧ ਕਰੀਏ ਵਾਹਿਗੁਰੂ 'ਤੇ। ਮਾਲਕ ਜੀ, ਜਦੋਂ ਤੁਸੀਂ ਲਿਜਾਣਾ ਹੈ ਨਾ ਉਦੋਂ ਹੀ ਲਿਜਾਣਾ, ਜਿੰਨਾ ਚਿਰ ਤੁਸੀਂ ਰੱਖਣਾ ਹੈ ਨਾ ਉਹਨਾਂ ਚਿਰ ਰੱਖਣਾ ਹੈ। ਇਸ ਤਰ੍ਹਾਂ ਸ਼ੇਰ ਦਾ ਸ਼ਿਕਾਰ ਤੇ ਨਾ ਹੋਇਆ, ਆਪਣੇ ਬੰਦੇ ਜ਼ਖਮੀ ਕਰਵਾ ਲਏ। ਮਹਾ ਮਹਿਦ ਅਜ਼ਮਤ ਕਹੋ ਧਰ, ਬੜੀ ਭਾਰੀ ਅਜ਼ਮਤ ਬਾਬਾ ਰਾਮ ਰਾਏ ਧਾਰਦਾ ਹੈ, ਕਿਉਂਕਿ ਜਿਹੜੇ ਬਚਨ ਬਾਬੇ ਰਾਮ ਰਾਏ ਨੇ ਕਹੇ ਉਹ ਸੱਚ ਹੋ ਗਏ, ਭਵਿੱਖ ਵੀ ਜਾਣ ਲੈਂਦਾ ਹੈ। ਇਥੇ ਆਦਿਕ ਜਸ ਕੋ ਬਿਦ ਤਾਵਤ, ਬਾਬਾ ਰਾਮ ਰਾਏ ਜੀ ਦਾ ਜਸ, ਬਾਬੇ ਰਾਮ ਰਾਏ ਦੀ ਬੜੀ ਬੜੀ ਵਡਿਆਈ ਦੂਰ ਦੂਰ ਤੱਕ ਫੈਲ ਗਈ। ਪਰ ਵਿਸ਼ਿਓ ਦੁਰਗ ਗੁਰੂ ਗੁਣ ਗਾਵਤ, ਔਰੰਗਜ਼ੇਬ ਸਤਿਗੁਰਾਂ ਦੀਆਂ ਗੱਲਾਂ ਕਰਦਾ ਕਰਦਾ ਆਪਣੇ ਕਿਲੇ ਵਿੱਚ ਚਲਾ ਗਿਆ। ਨਿਸਾਮ ਬਤੀਤ ਭਈ ਪੁਨ ਪ੍ਰਾਤ, ਰਾਤ ਬਤੀਤ ਹੋ ਗਈ ਤੇ ਸਵੇਰ ਹੋਈ ਜਿਸ ਵੇਲੇ, ਸਿਮਰਤ ਚਿੱਤ ਅਜ਼ਮਤ ਬਖਿਆਤ, ਮਨ ਵਿੱਚ ਬਾਬੇ ਰਾਮ ਰਾਏ ਦੀ ਕਰਾਮਾਤ ਨੂੰ ਚੇਤੇ ਕਰੀ ਜਾਂਦਾ। ਅਗਲੇ ਦਿਨ ਪੁਣ ਸਭਾ ਲਗਾਈ, ਅਗਲੇ ਦਿਨ ਫਿਰ ਸਾਧ ਸੰਗਤ ਜੀ ਸਭਾ ਲਗਾਈ ਹੈ। ਸਤਿਗੁਰ ਸੁੱਤ ਕੋ ਲਿਓ ਬੁਲਾਈ, ਸਤਿਗੁਰਾਂ ਦੇ ਪੁੱਤਰ ਨੂੰ ਬੁਲਾ ਲਿਆ ਆਪਣੇ ਪਾਸ। ਵੱਡੇ ਵੱਡੇ ਸੂਬੇ ਉਮਰਾਓ, ਵੱਡੇ ਵੱਡੇ ਸੂਬੇ ਤੇ ਵੱਡੇ ਵੱਡੇ ਜਿਹੜੇ ਉਲਮਾ ਸਨ ਤੇ ਇਹਦੇ ਉਮਰਾਵ ਸਨ, ਕਾਜ਼ੀ ਮੁੱਲਾ ਗਨ ਉਲਮਾਓ, ਸੰਗਤ ਜੀ ਬੜੇ ਬੜੇ ਕਾਜ਼ੀ, ਬੜੇ ਬੜੇ ਮੁੱਲਾ, ਬੜੇ ਬੜੇ ਆਲਮ ਫਾਜ਼ਿਲ ਵਿਦਵਾਨ ਉਲਮਾ, ਪੂਰਨ ਸਭਾ ਭਈ ਚੱਲ ਆਏ, ਸਭਾ ਲੱਗੀ ਹੈ ਬੜੀ ਵੱਡੀ ਤੇ ਚੱਲ ਕੇ ਆਏ। ਗੁਰ ਸੁੱਤ ਦੇਸ਼ ਸਭ ਨੈਣ ਲਗਾਏ, ਸਤਿਗੁਰਾਂ ਦੇ ਵੱਲ ਵੇਖ ਕੇ ਸਾਰਿਆਂ ਦੇ, ਸਤਿਗੁਰਾਂ ਦੇ ਪੁੱਤਰ ਵੱਲ ਸਾਰਿਆਂ ਦੇ ਨੈਣ ਲੱਗੇ ਹੋਏ ਨੇ। ਸੁੰਦਰ ਬਦਨ ਰਦਨ ਦੁੱਤ ਰਾਜਾ, ਬਹੁਤ ਹੀ ਕੀਮਤੀ ਸੁੰਦਰ ਬਸਤਰ ਗਲ ਪਾਏ ਹੋਏ ਨੇ ਰਾਮ ਰਾਏ ਨੇ। ਸਿੱਖ ਹਰਖ ਹੈ ਸਿੱਖ ਦੁਸ਼ਮਣ ਲਾਜਾ, ਜਿਹੜੇ ਤਾਂ ਬਾਬਾ ਰਾਮ ਰਾਏ ਦੇ ਹਿਤੂ ਨੇ ਬੜੇ ਪ੍ਰਸੰਨ ਹੁੰਦੇ ਵੇਖ ਕੇ, ਜਿਹੜੇ ਵੈਰੀ ਨੇ ਉਹ ਬੜੇ ਦੁਖੀ ਹੁੰਦੇ ਨੇ। ਘਰ ਜਾਮਾ ਬਹੁ ਮੁੱਲਾ ਚੀਰ, ਘਰ ਵਿੱਚ ਬੜਾ ਬੇਸ਼ ਕੀਮਤੀ ਬਹੁ ਮੁੱਲਾ ਜਾਮਾ ਪਾਇਆ ਹੋਇਆ, ਸਿਰ ਤੇ ਕੀਮਤੀ ਦਸਤਾਰ ਹੈ। ਗੌਰ ਬਰਨ ਵਿੱਚ ਦਿਪ ਹੈ ਸਰੀਰ, ਸਾਧ ਸੰਗਤ ਜੀ ਸਰੀਰ ਵੀ ਬਾਬੇ ਰਾਮ ਰਾਏ ਦਾ ਸੋਹਣਾ ਕੱਦ ਕਾਠ ਹੈ, ਸੁੰਦਰ ਦਿਪ ਦਾ ਚਿਹਰਾ ਹੈ, ਆਪਾ ਮੰਡਲ ਪ੍ਰਕਾਸ਼ਮਾਨ ਹੈ। ਚੌਂਕੀ ਚਾਰ ਚਹਿਲ ਸੋ ਛਾਈ, ਸੁੰਦਰ ਚੌਂਕੀ ਸੀ, ਡਾਈ ਹੋਈ ਹੈ ਇਹਨਾਂ ਦੇ ਬੈਠਣ ਲਈ। ਬੈਠ ਬੀਚ ਸਭ ਸਭਾ ਸੁਹਾਈ, ਸਾਰੀ ਸਭਾ ਦੇ ਵਿੱਚ ਬਾਬਾ ਰਾਮ ਰਾਏ ਜੀ ਉੱਤੇ ਬੈਠ ਕੇ ਸੋਭਾ ਪਾਉਣ ਲੱਗੇ। ਬਾਜ਼ ਹੱਥ ਪਰ ਲੀਨੋ ਸ਼ਾਹੂ, ਬਾਦਸ਼ਾਹ ਨੇ ਆਪਣੇ ਹੱਥ ਤੇ ਉਸ ਦਿਨ ਬਾਜ ਬਿਠਾਇਆ ਹੋਇਆ ਸੀ। ਕਰਹਿ ਗੁਫਤ ਗੋ ਹੁਤੇ ਜੋ ਪਾਹੂ, ਕੋਲ
ਕੋਲ ਖਲੋਤੇ ਸਨ ਜਿਹੜੇ ਉਹਦੇ ਸੇਵਕ ਪਹਿਰੇਦਾਰ ਵਗੈਰਾ। ਤਬ ਸ਼੍ਰੀ ਰਾਮ ਰਾਏ ਦਿਸ਼ ਨੈਣਾ, ਬਾਬਾ ਰਾਮ ਰਾਏ ਜੀ ਵੱਲ ਵੇਖ ਕੇ ਔਰੰਗਜ਼ੇਬ ਮੁਸਕਾਵਤ ਨੌਰੰਗ ਕਹਿ ਬੈਨ, ਮੁਸਕਾਉਂਦਾ ਹੋਇਆ ਔਰੰਗਜ਼ੇਬ ਕਹਿਣ ਲੱਗਾ ਇਹ ਬਚਨ, ਵੱਡ ਕੀਮਤ ਕੋ ਆਇਓ ਬਾਜ। ਇਹ ਜਿਹੜਾ ਕੀਮਤ ਹੈ ਬੜੀ ਕੀਮਤ ਦਾ ਹੈ, ਇਹ ਜਿਹੜਾ ਬਾਜ ਹੈ ਬੜੀ ਕੀਮਤ ਦਾ, ਬੜਾ ਮਹਿੰਗਾ। ਕਰਹਿ ਅਖੇਰ ਬ੍ਰਿਤ ਕੇ ਕਾਜ, ਬੜਾ ਹੀ ਬੇਸ਼ਕੀਮਤੀ ਹੈ, ਸ਼ਿਕਾਰ ਖੇਡਣ ਲਈ ਮੈਂ ਇਹ ਲਿਆ ਹੈ। ਜਿਸ ਪਸ਼ਚਾਤ ਸ਼ੋਰਬ ਕਰੀਅਤ, ਪਿੱਛੇ ਨੂੰ ਛੱਡ ਦੇਈਦਾ ਹੈ ਨਾ ਜਿਹੜੇ ਪੰਛੀ ਦੇ ਮਗਰ, ਤਿਸ ਪੰਛੀ ਕਹੋ ਤਤਸ਼ੇ ਨਾ ਧਰੀਅਤ, ਪੰਛੀ ਨੂੰ ਉਸੇ ਵੇਲੇ ਝਪਟ ਮਾਰ ਕੇ ਫੜ ਲੈਂਦਾ। ਝਪਟ ਤਰੇ ਤੇ ਜਾਨ ਨਾ ਦੇਤ, ਝਪਟ ਪੈਂਦਾ ਹੈ ਭੱਜ ਕੇ ਜਾਨ ਨਹੀਂ ਦਿੰਦਾ ਕਿਸੇ ਪਾਸੇ। ਮੀਰ ਸ਼ਿਕਾਰ ਧਾਏ ਗਹਿ ਲੇਤ, ਮੀਰ ਸ਼ਿਕਾਰੀ ਜਿਹੜਾ ਹੈ ਨਾ ਉਹ ਫਿਰ ਪਿੱਛੋਂ ਜਾ ਕੇ ਫੜ ਲੈਂਦਾ ਉਸ ਪੰਛੀ ਨੂੰ, ਸ਼ਿਕਾਰ ਹੋਏ ਨੂੰ। ਹਮ ਕੋ ਆ ਮਿਖ ਬਹੁਤ ਖੁਆਏ ਹੋ, ਇਹਨੂੰ ਮੈਂ ਰੰਗ ਬਿਰੰਗੇ ਪੰਛੀਆਂ ਦਾ ਬੜਾ ਮਾਸ ਖੁਆਲਦਾ ਹਾਂ। ਬਹੁਤ ਸੁੰਦਰ ਮੇਰੇ ਮਨ ਭਾਇਓ, ਬੜਾ ਸੁੰਦਰ ਸੋਹਣਾ ਹੈ ਤੇ ਮੇਰੇ ਮਨ ਨੂੰ ਬੜਾ ਹੀ ਭਾਉਂਦਾ ਹੈ। ਪਾਛਲ ਜਨਮ ਕੌਣ ਇਸ ਕੇਰਾ, ਪਾਛਲ ਪਿਛਲਾ ਜਨਮ ਇਹਦਾ ਪਤਾ ਨਹੀਂ ਕੀ ਹੋਵੇਗਾ। ਬਣਿਓ ਬਾਜ ਕਿਮ ਗੁਣ ਬਹੁਤ ਤੇਰਾ, ਕਿਹੜੇ ਗੁਣਾਂ ਕਰਕੇ ਬਾਜ ਬਣਿਆ। ਮੁਸਲਮਾਨ ਪਿਛਲੇ ਜਨਮ ਨੂੰ ਨਹੀਂ ਮੰਨਦੇ, ਔਰੰਗਜ਼ੇਬ ਵੀ ਨਹੀਂ ਮੰਨਦਾ, ਇਹ ਕੇਵਲ ਬਾਬਾ ਰਾਮ ਰਾਏ ਜੀ ਦੇ ਤਰਕ ਹੋ ਰਿਹਾ ਵੀ ਤੁਸੀਂ ਪਿਛਲੇ ਜਨਮਾਂ ਨੂੰ ਮੰਨਦੇ ਹੋ, 84 ਲੱਖ ਜੂਨਾਂ ਨੂੰ, ਆਵਾਗਮਨ ਨੂੰ ਮੰਨਦੇ ਹੋ, ਦੱਸੋ ਖਾਂ ਭਲਾ ਭਈ ਇਹਦਾ ਪਿਛਲਾ ਜਨਮ ਕੀ ਸੀ। ਮੋਹੇ ਹੱਥ ਪਰ ਬੈਠੇ ਹੋ ਕਨੋ, ਤੇ ਮੇਰੇ ਹੱਥ ਤੇ ਬੈਠ ਕੇ ਬੜਾ ਖੁਸ਼ ਹੁੰਦਾ ਹੈ, ਕਿਉਂ ਖੁਸ਼ ਹੁੰਦਾ ਹੈ। ਪਰ ਰੱਖਿਓ ਆਡੋ ਇਨ ਮਨੋ, ਇਹ ਮੇਰੇ ਕੋਲ ਬੜਾ ਪ੍ਰਸੰਨ ਹੈ, ਮੈਨੂੰ ਵੀ ਇਹਦੇ ਨਾਲ ਬੜਾ ਪ੍ਰੇਮ ਹੈ, ਇਹ ਕਿਉਂ ਹੈ। ਕਿਮ ਇਹ ਤਨ ਧਾਰ ਮੋਹ ਟਿਗਰ ਹੈ, ਇਹ ਕਿਸ ਪ੍ਰਕਾਰ ਇਹਨਾਂ ਮੋਹ ਧਾਰ ਕੇ ਮੇਰੇ ਕੋਲ ਰਹਿੰਦਾ। ਕੌਣ ਕਰਮ ਕੀਨਸ ਸੁਖ ਲਹੈ, ਕਿਹੜੀ ਗੱਲ ਹੈ ਜੋ ਅਸੀਂ ਦੋਵੇਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਭੂਤ ਭਵਿੱਖ ਬਾਤ ਤੁਮ ਜਾਣੋ, ਬਾਬਾ ਰਾਮ ਰਾਏ ਤੁਸੀਂ ਭੂਤ ਭਵਿੱਖ ਵਰਤਮਾਨ ਸਾਰਾ ਹੀ ਕੁਝ ਜਾਣਦੇ ਹੋ। ਵਰਤਮਾਨ ਪੀ ਰਹੇ ਨਾ ਛਾਨੋ, ਤੁਹਾਡੇ ਤੋਂ ਤਾਂ ਕੁਝ ਵੀ ਨਹੀਂ ਲੁਕਿਆ ਹੋਇਆ। ਕਹੋ ਨਾ ਜਨਮ ਪਾਛਲ ਕਹਿ ਦੀਜੈ, ਦੱਸੋ ਭਲਾ ਇਹਦੇ ਪੁਰਾਣੇ ਪਿਛਲੇ ਜਨਮ ਦੀ ਮੈਨੂੰ ਕਥਾ ਸੁਣਾਓ। ਸੰਸੈ ਇਹੀ ਮਿਟਾਵਣ ਕੀਜੈ, ਮਨ ਦਾ ਇਹ ਸੰਸਾ ਮਿਟਾ ਦਿਓ। ਸੁਣ ਸਤਿਗੁਰ ਕੋ ਸੁਤ ਤਿਸ ਬਾਤੀ, ਗੁਰੂ ਕੇ ਪੁੱਤਰ ਰਾਮ ਰਾਏ ਨੇ ਇਹ ਗੱਲ ਸੁਣ ਕੇ ਉਸੇ ਵੇਲੇ, ਕਹਿਤ ਜਨਮ ਸਭ ਮਹਿ ਬਖਿਆਤੀ, ਉਹਦੇ ਪਿਛਲੇ ਜਨਮ ਦੀ ਵਾਰਤਾ ਸਾਰੀ ਬੁਝ ਕੇ ਦੱਸ ਦਿੱਤੀ ਹੈ। ਤੋਹੇ ਪਦਰ ਕੋ ਹੁਤੋ ਦੀਵਾਨ, ਉਹ ਕਹਿੰਦੇ ਬਈ ਬਾਦਸ਼ਾਹ ਇਹ ਤੇਰਾ ਰਿਸ਼ਤੇਦਾਰ ਹੀ ਹੈ, ਕੋ ਬਗਾਨਾ ਨਹੀਂ ਹੈ, ਇਹ ਤੇਰਾ ਚਾਚਾ ਹੀ ਲੱਗਦਾ, ਜਿਹੜਾ ਬਾਜ ਹੱਥ ਤੇ ਬਿਠਾਇਆ ਹੀ ਇਹ ਤੇਰਾ ਚਾਚਾ ਹੀ ਲੱਗਦਾ ਹੈ। ਉਹ ਕਿਵੇਂ ਆਖਣ ਲੱਗੇ, ਤੇਰੇ ਪਿਓ ਦਾ ਇਹ ਵਜ਼ੀਰ ਸੀ ਪਿਛਲੇ ਜਨਮ ਵਿੱਚ, ਸੇਵਾ ਕਰ ਤੋ ਰਹਿਤ ਮਹਾਨ, ਇਹ ਬੜੀ ਸੇਵਾ ਕਰਦਾ ਸੀ ਤੇਰੇ ਪਿਓ ਦੀ ਸ਼ਾਹਜਹਾਂ ਦੀ। ਇੱਕ ਦਿਵਸ ਇਨ ਮਾਸ ਪਕਾਵਾ, ਇੱਕ ਦਿਨ ਇਹਨੇ ਮਾਸ ਪਕਾਇਆ, ਦਾਲ ਮਸਾਲੇ ਸਵਾਦ ਬਣਾਵਾ, ਬੜੇ ਮਸਾਲੇ ਮਸੂਲੇ ਪਾ ਕੇ ਇਹਨੇ ਚੰਗਾ ਸਵਾਦ ਬਣਾਇਆ ਆਪਣੀ ਵੱਲੋਂ। ਅਦਕ ਦਰਬ ਕੋ ਖਰਚਨ ਕੀਨ, ਬੜਾ ਧਨ ਦੌਲਤ ਖਰਚ ਕਰਕੇ, ਰੁਚਰ ਦੇਗ ਚਾ ਭਰ ਕਰ ਲੀਨ, ਵੱਡਾ ਦੇਗ ਚਾ ਭਰ ਕੇ ਚੰਗਾ ਵਾਹ ਵਾਹ ਤਗੜਾ ਉਹ ਮਾਸ ਦਾ ਪਕਾਇਆ। ਕਰਤ ਸੰਕਲਪ ਐਸੇ ਮਨ ਮਾਹੋ, ਮਨ ਦੇ ਵਿੱਚ ਇਹ ਵਿਚਾਰ ਇਹ ਸੰਕਲਪ ਕੀਤਾ, ਹੋਏ ਸ਼ਰਾਬੀ ਜਿਸ ਜਿਨ ਸ਼ਾਹੋ, ਜਿਸ ਦਿਨ ਬਾਦਸ਼ਾਹ ਸ਼ਰਾਬੀ ਹੋਵੇਗਾ। ਇਹ ਸਾਰੇ ਹੀ ਜਿਹੜੇ ਬਾਦਸ਼ਾਹ ਸੀ ਨਾ ਉਹ ਤਾਂ ਬੜੇ ਕੱਟੜ ਮੁਸਲਮਾਨ ਬਣਦੇ ਸਨ, ਆਪ ਸ਼ਰਾਬ ਪੀ ਵੀ ਜਾਂਦੇ ਸਨ, ਇਹ ਪਖੰਡ ਹੈ ਵੱਡਾ। ਤੋ ਧਰਮ ਤੋਂ ਆਪ ਬਾਗੀ ਨੇ, ਗੱਲਾਂ ਕਰੀ ਜਾਂਦੇ ਧਰਮ ਦੀਆਂ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਬਾਦਸ਼ਾਹ ਦੇ ਤਾਂ ਹੀ ਸੋਚ ਕੇ ਮਨ ਵਿੱਚ, ਅਦਕ ਸਵਾਦ ਸੋ ਤਬ ਹੈ ਖੁਆਵੋ, ਮੈਂ ਬਾਦਸ਼ਾਹ ਨੂੰ ਖਵਾਵਾਂਗਾ, ਪ੍ਰਸੰਨ ਕਰਾਂਗਾ। ਕਰ ਪ੍ਰਸੰਨ ਜਾਚੋ ਸਭ ਪਾਹਵੋ, ਬਾਦਸ਼ਾਹ ਨੂੰ ਪ੍ਰਸੰਨ ਕਰਕੇ ਉਹਦੇ ਕੋਲੋਂ ਕੋ ਵੱਡੇ ਮਰਾਤਬੇ ਵੱਡੇ ਇਨਾਮ ਵੱਡੀਆਂ ਜਗੀਰਾਂ ਲਵਾਂਗਾ। ਕਰ ਕੇ ਤਿਆਰ ਆਪਣੇ ਕਰ ਤੇ, ਸਾਧ ਸੰਗਤ ਜੀ
ਐਵੇਂ ਆਪਣੇ ਹੱਥੀਂ ਕਰਕੇ ਤਿਆਰ ਚੰਗੀ ਤਰ੍ਹਾਂ। ਲੇਹ ਕਰ ਗਾਮਨ ਕੀਨ ਜਬ ਘਰ ਤੇ, ਜਦੋਂ ਇਹ ਆਪਣੇ ਘਰੋਂ ਚਲਾ ਗਿਆ ਬਾਦਸ਼ਾਹ ਦੇ ਕੋਲ। ਮਾਰਗ ਮਹਿ ਬਿਸੀਅਰ ਪਗ ਡੰਸਾ, ਰਸਤੇ ਦੇ ਵਿੱਚ ਇੱਕ ਸੱਪ ਨੇ ਇਹਦੇ ਪੈਰ ਨੂੰ ਡਸ ਲਿਆ, ਇਹਦੇ ਡੰਗ ਮਾਰਿਆ। ਦੇਖ ਬਹੁ ਚੜੀ ਪ੍ਰਾਣ ਵਿਦਵੰਸਾ, ਉਸੇ ਵੇਲੇ ਜ਼ਹਿਰ ਚੜ ਗਿਆ, ਉੱਤੇ ਹੀ ਧੜਮ ਕਰਕੇ ਡਿੱਗਾ ਤੇ ਉੱਤੇ ਹੀ ਮਰ ਗਿਆ। ਪਹੁੰਚਿਓ ਗਇਓ ਨਾ ਸ਼ਾਹੋ ਕੇ ਤੀਰ, ਇਹਦੇ ਮਨ ਵਿੱਚ ਇਹੋ ਹੀ ਗੱਲ ਰਹਿ ਗਈ ਵੀ ਬਾਦਸ਼ਾਹ ਦੇ ਤਾਈ ਮੈਂ ਪਹੁੰਚ ਨਹੀਂ ਸਕਿਆ। ਰਹਿਓ ਪੰਥ ਮਹਿ ਪਰਿਓ ਸ਼ਰੀਰ, ਰਸਤੇ ਵਿੱਚ ਹੀ ਤੜਫ ਤੜਫ ਕੇ ਮਰ ਗਿਆ, ਇਹਦੀ ਦੇਹ ਉੱਥੇ ਪਈ ਰਹਿ ਗਈ। ਸੰਕਲਪ ਮਾਸ ਅਚਾਵਨ ਕੇਹਰਾ, ਮਨ ਵਿੱਚ ਸੰਕਲਪ ਸੀ ਬਾਦਸ਼ਾਹ ਦੇ ਤਾਈ ਮਾਸ ਖਵਾਉਣ ਦਾ ਵੀ ਮੈਂ ਬਾਦਸ਼ਾਹ ਨੂੰ ਮਾਸ ਖਵਾਵਾਂ। ਹਿਰਦੇ ਰਹਿਓ ਬਸ ਕਹਿ ਤਿਸ ਬੇਹਰਾ, ਇਸ ਪ੍ਰਕਾਰ ਉਹ ਸੰਕਲਪ ਹੀ ਮਨ ਦੇ ਵਿੱਚ ਖਾਲਸਾ ਜੀ ਰਹਿ ਗਿਆ। ਜਿਵੇਂ ਬਚਨ ਨੇ ਨਾ ਭਗਤਾਂ ਦੀ ਬਾਣੀ ਦੇ ਵਿੱਚ ਮਹਾਂਪੁਰਖਾਂ ਨੇ ਉੱਤੇ ਸਾਨੂੰ ਦੱਸਿਆ, ਅੰਤਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵੱਲ ਵੱਲ ਅਵਤਰੈ। ਇਸੇ ਪ੍ਰਕਾਰ ਬਾਬਾ ਜੀ ਨੇ ਕਿਹਾ ਹੈ, ਜੇ ਕੋਈ ਲਛਮੀ ਮਾਇਆ ਨੂੰ ਵਾਸਨਾ ਮਨ ਵਿੱਚ ਹੋਵੇ, ਸੁਰਤ ਵਿੱਚ ਮਾਇਆ ਦੀ, ਉਹ ਮਰ ਜਾਏ, ਸੱਪ ਦੀ ਜੂਨੇ ਪੈਂਦਾ ਕਿਸੇ ਖਜ਼ਾਨੇ ਦੇ ਜਾ ਕੇ ਫਨ ਖਿਲਾਰ ਕੇ ਬਹਿ ਜਾਂਦਾ। ਆਪ ਸੱਪ ਦੇ ਕਿਸੇ ਕੰਮ ਹੈ ਪੈਸਾ, ਸੱਪ ਦੇ ਕਿਸੇ ਕੰਮ ਹੈ ਖਜ਼ਾਨਾ, ਪਰ ਉਹ ਮੋਹ ਹੈ ਨਾ ਅੰਦਰ, ਲਾਲਚ ਹੈ, ਲੋਭ ਹੈ, ਵਾਸਨਾ ਨਹੀਂ ਜਾਂਦੀ। ਇਸੇ ਤਰ੍ਹਾਂ ਮਹਾਰਾਜ ਜੀ ਨੇ ਕਿਹਾ, ਅੰਤ ਦੇ ਵੇਲੇ ਜੇ ਕੋਈ ਆਪਣੇ ਬੱਚਿਆਂ ਨੂੰ ਚੇਤੇ ਕਰੀ ਜਾਏ, ਹਾਏ ਮੇਰਾ ਪਰਿਵਾਰ, ਹਾਏ ਮੇਰੇ ਬੱਚੇ, ਕਹਿੰਦੇ ਸੂਰ ਦੀ ਜੂਨ ਵਿੱਚ ਪੈਂਦਾ, ਕਿਉਂਕਿ ਸੂਰ ਬਹੁਤ ਵਧੇਰੇ ਬੱਚਿਆਂ ਨੂੰ ਜਨਮ ਦਿੰਦਾ। ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵੱਲ ਵੱਲ ਅਵਤਰ। ਐਵੇਂ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਹਨ ਕਿ ਜੇ ਕੋਈ ਕੋਠੀ ਚੇਤੇ ਕਰਦਾ ਹੀ ਨਾ ਵੀ ਹਾਏ ਮੇਰੀ ਕੋਠੀ, ਹਾਏ ਮੇਰਾ ਮਹਿਲ, ਮੇਰਾ ਮਕਾਨ, ਇੱਦਾਂ ਸੁਰਤ ਵਿੱਚ ਹੋਵੇ ਅਤੇ ਇੱਦਾਂ ਕੋਈ ਚੜ੍ਹਾਈ ਕਰ ਜਾਏ। ਮਹਾਰਾਜ ਜੀ ਨੇ ਆਖਿਆ, ਅੰਤ ਦੇ ਵੇਲੇ ਜਿਹੜਾ ਮੰਦਰ ਨੂੰ, ਕੋਠੀ ਨੂੰ, ਮਕਾਨ ਨੂੰ ਯਾਦ ਕਰੇਗਾ, ਉਹ ਫਿਰ ਪ੍ਰੇਤ ਦੀ ਜੂਨ ਵਿੱਚ ਪਵੇਗਾ, ਅਤੇ ਜਿਹੜਾ ਅੰਤ ਦੇ ਵੇਲੇ ਨਾਰਾਇਣ ਨੂੰ ਯਾਦ ਕਰੇਗਾ, ਵਾਹਿਗੁਰੂ ਨੂੰ ਸਿਮਰੇਗਾ, ਪਰਮੇਸ਼ਰ ਨੂੰ ਸਿਮਰੇਗਾ, ਭਾਈ ਪਿਆਰਿਓ, ਉਹ ਮੁਕਤ ਹੋ ਜਾਏਗਾ, ਜੰਮਣ ਮਰਨ ਦੇ ਗੇੜੇ ਤੋਂ ਨਿਕਲ ਜਾਏਗਾ, ਉਹਨੂੰ ਕੋਈ ਦੁੱਖ ਮੁੜ ਕੇ ਨੇੜੇ ਨਹੀਂ ਆਉਂਦਾ। ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦ ਤਰਲੋਚਨ ਤੇਜਨ ਮੁਕਤਾ ਪਿਤੰਬਰ ਵਾਕੈ ਹਿਰਦੈ ਵਸੈ। ਇਸ ਪ੍ਰਕਾਰ ਇਹ ਮਹਾਰਾਜ ਨੇ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ। ਉਹ ਫਿਰ ਜਿਹੜਾ ਵਜ਼ੀਰ ਸੀ ਨਾ ਬਾਦਸ਼ਾਹ ਸ਼ਾਹਜਹਾਂ ਦਾ, ਇਹਦੇ ਮਨ ਵਿੱਚ ਰਹਿ ਗਿਆ ਵੀ ਮੈਂ ਬਾਦਸ਼ਾਹ ਨੂੰ ਮਾਸ ਖਵਾਉਣਾ ਸੀ। ਇਸ ਅਨੁਸਾਰ ਜਨਮ ਇਨ ਪਾਇਓ, ਉਹਦੇ ਅਨੁਸਾਰ ਹੀ ਅਗਲਾ ਜਨਮ ਪ੍ਰਾਪਤ ਕੀਤਾ। ਹੱਥ ਖਗ ਮਿਖ ਤੁਮਹਿ ਖਵਾਇਓ, ਉਹਦੇ ਨਮੇਤੀ ਉਹ ਬਾਜ ਬਣ ਕੇ ਆ ਗਿਆ, ਹੁਣ ਤੇਰੀ ਬਾਂਹ ਤੇ ਤੇਰੇ ਹੱਥ ਤੇ ਬੈਠਾ ਹੈ, ਤੇ ਹੁਣ ਤੂੰ ਇਹਨੂੰ ਮਾਸ ਖਵਾਈ ਜਾਂਦਾ, ਉਹੀ ਵਾਸਨਾ ਉਹਦੀ ਪੂਰੀ ਹੋ ਰਹੀ ਹੈ। ਜਬ ਲਗ ਇਸ ਕੋ ਰਹੇ ਸਰੀਰ, ਜਿੰਨਾ ਚਿਰ ਦਾ ਸਰੀਰ ਰਵੇਗਾ, ਆਮਿਖ ਆਨਤ ਹੈ ਤੁਮ ਤੀਰ, ਤੇਰੇ ਕੋਲ ਆਮਿਖ ਮਾਸ ਖਾਂਦਾ ਰਹੇਗਾ ਤੇ ਤੈਨੂੰ ਲਿਆ ਕੇ ਖਵਾਉਂਦਾ ਰਵੇਗਾ। ਤੋਹੇ ਪਿਤਾ ਕੋ ਹੁਤੋ ਵਜ਼ੀਰ, ਤੇਰੇ ਪਿਓ ਦਾ ਵਜ਼ੀਰ ਸੀ, ਅਮਕੋ ਨਾਮ ਧਨਾੜ ਗਹੀਰ, ਹੈਰਾਨ ਹੋਏ ਨੇ ਸਾਨੂੰ ਕਿਵੇਂ ਪਤਾ ਲੱਗੇ, ਕਹਿੰਦੇ ਬੜਾ ਅਮੀਰ ਸੀ, ਆ ਇਹਦਾ ਨਾਮ ਸੀ। ਬਹੁਤ ਬਰਖ ਕੇ ਬ੍ਰਿਧ ਜੇ ਅਹ, ਜਿਹੜੇ ਪੁਰਾਣੇ ਬੁੱਢੇ ਵਜ਼ੀਰ ਬੈਠੇ ਸਨ ਉੱਥੇ, ਬੁੱਝੋ ਅਹ ਤੇ ਮਰਿਓ ਸੋ ਕਹ, ਪੁੱਛ ਲਾ ਇਹਨਾਂ ਕੋਲੋਂ ਉਹ ਕਿਹੜੀ ਹਾਲਤ ਵਿੱਚ ਮਰਿਆ ਸੀ। ਸੰਗ ਦੇਗ ਚਾ ਆ ਮਿਖ ਕੇਰਾ, ਜਦੋਂ ਆਇਆ ਸੀ ਤੇ ਨਾਲ ਦੇਗ ਚਾ ਮਾਸ ਦਾ ਚਕਵਾ ਕੇ ਲਈ ਆਉਂਦਾ ਸੀ। ਮਰਿਓ ਨਿਸਾ ਮੈਂ ਅਧਕ ਅੰਧੇਰਾ, ਰਾਹ ਵਿੱਚ ਸੱਪ ਲੜ ਕੇ ਮਰ ਗਿਆ ਸੀ ਬੜੇ ਹਨੇਰੇ ਵਿੱਚ। ਤਬ ਨੌ ਰੰਗ ਬਹੁ ਬ੍ਰਿਧ ਬੁਲਾਏ, ਔਰੰਗਜ਼ੇਬ ਨੇ ਸਾਰੇ ਬੁੱਢੇ ਵਜ਼ੀਰ ਬੁਲਾ ਲਏ। ਬੁੱਝਿਓ ਕਿਮ ਵਜ਼ੀਰ ਮ੍ਰਿਤ ਪਾਏ, ਪੁੱਛਣ ਲੱਗਾ ਐਸ ਨਾਮ ਦਾ ਵਜ਼ੀਰ ਕਿਵੇਂ ਮਰਿਆ ਸੀ। ਕਿਉਂ ਹੀ ਤਿਨਹੋ ਸੁਣਾਏ ਇਸ ਬਾਤ, ਸਾਰਿਆਂ ਨੇ ਉਹੀ ਗੱਲ ਸੁਣਾ ਦਿੱਤੀ। ਅਹਤੇ ਮਰਿਓ ਸਭਨ ਬਖਿਆਤ, ਉਹ ਕਹਿੰਦੇ ਇਸ ਤਰ੍ਹਾਂ ਬਾਦਸ਼ਾਹ ਲਈ
ਉਹ ਮਾਸ ਰਿੰਨ ਕੇ ਲਿਆਉਂਦਾ ਸੀ, ਰਸਤੇ ਵਿੱਚ ਸੱਪ ਲੜ ਕੇ ਮਰ ਗਿਆ। ਸਭ ਕੇ ਮਨ ਪ੍ਰਤੀ ਤਤਾਬੇ ਆਈ, ਸਾਰਿਆਂ ਦੇ ਮਨ ਵਿੱਚ ਹੀ ਬੜੀ ਭਾਰੀ ਪ੍ਰਤੀਤ ਬੱਜ ਗਈ। ਬਾਜ ਜਨਮ ਕੋ ਸੱਚ ਬਤਾਈ, ਕਹਿੰਦੇ ਵੇਖਿਆ ਪੁਰਾਣੇ ਜਨਮ ਦੀ ਗੱਲ ਬਾਬੇ ਰਾਮ ਰਾਏ ਦੀ ਦੱਸੀ ਸੱਚ ਹੋ ਗਈ ਹੈ। ਸਭਾ ਸਮੇਤ ਸ਼ਾਹੋ ਬਿਸਮਾਹਿਓ, ਸਾਰੀ ਸਭਾ ਦੇ ਸਮੇਤ ਬਾਦਸ਼ਾਹ ਹੈਰਾਨ ਹੋ ਗਿਆ। ਤਵ ਸੰਤੋਖ ਸਿੰਘ ਭਾਖ ਸੁਣਾਇਓ, ਕਵੀ ਸੰਤੋਖ ਸਿੰਘ ਜੀ ਨੇ ਇਹ ਸਾਰੀ ਕਥਾ ਸੁਣਾਈ ਹੈ। ਇੱਥੇ ਗੁਰਪ੍ਰਤਾਪ ਸੂਰਜ ਦੀ ਰਾਸ ਨੌਵੀਂ ਦੇ 42 ਅੰਸੂ, ਵਾਹਿਗੁਰੂ 43 ਅੰਸੂ ਪੂਰੇ ਹੋ ਗਏ ਨੇ, ਸਮਾਂ ਵੀ ਸਮਾਪਤੀ 'ਤੇ ਹੈ। ਆਓ ਸਤਿਗੁਰਾਂ ਦੇ ਚਰਨਾਂ 'ਚ ਸੀਸ ਨਿਵਾਈਏ, ਭੁੱਲਾਂ ਚੁੱਕਾਂ ਦੀ ਖਿਮਾ ਮਗਜਣੀ, ਅਖੀਰਲੇ ਬਚਨਾਂ ਨੂੰ ਰਸਨਾਂ ਦੁਆਰਾ ਸਾਂਝੇ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।